الله. السلام عليكم ورحمة الله وبركاته. الله أكبر. أشهد أن لا إله إلا الله. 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 أشهد أن محمدا رسول الله. محمد رسول الله. صل على محمد وعلى محمد. وحده لا شريك له وأشهد أن محمدا عبده ورسوله. محمد رسول الله اللهم صل على محمد. حي على السلام. لا حول ولا قوة إلا بالله. حي على السلام. لا حول ولا قوة إلا بالله. لا حول ولا قوة إلا بالله. حي على الفلاح. لا حول ولا قوة إلا بالله. الله صل على محمد. إبراهيم. الله أكبر. الله أكبر. لا إله إلا الله. لا إله إلا الله. رب هذه الدعوة التامة والصلاة القائمة آت محمدا الوسيلة والفضيلة مقاما محمودا الذي بعثته أخلف المياه. إن الحمد لله نحمده ونستعينه ونستغفره ونعوذ بالله من شرور أنفسنا ومن سيئات أعمالنا. من يهده الله فلا مضل له ومن يضلل فلا هادي له. وأشهد أن لا إله إلا الله وحده لا شريك له. وأشهد أن محمدا عبده ورسوله. اللهم صل على محمد النبي الأمي وأزواجه أمهات المؤمنين وذريته وأهل بيته كما صليت على آل إبراهيم إنك حميد مجيد. أما بعد، فأعوذ بالله من الشيطان الرجيم. بسم الله الرحمن الرحيم.
يا أيها الذين آمنوا استعينوا بالصبر والصلاة إن الله مع الصابرين ولا تقولوا لمن يقتل في سبيل الله أموات بل أحياء ولكن لا تشعرون ولنبلونكم بشيء من الخوف والجوع ونقص من الأموال والأنفس والثمرات وبشر الصابرين الذين إذا أصابتهم مصيبة قالوا إنا لله وإنا إليه راجعون أولئك عليهم صلوات من ربهم ورحمة وأولئك هم المهتدون آیا ہے تو جہاں میں مثال شرار دیکھ چنگاری ویکھی کدی تے اور نالوں لے جاندی اصل اگ دے نالوں تے پھر میں ذرا ٹمٹماؤندی تے بج جاندی شرار کہندے انہوں آیا ہے تو جہاں میں مثال شرار دیکھ دم دے نہ جائے زندگی ہے نہ پائے دار دیکھ فانی زندگی ہے پتہ نہیں کس طرح دھوکھا دے جائے دم دے نہ جائے زندگی ہے نہ پائے دار دیکھ ہر روز کوئی نہ کوئی خبر تازہ ساتھی بچھڑ گئے میاں عبد الواحد صاحب اللہ تعالیٰ رحمت فرمائے ہیٹے میرے محب مخلص پچھلے جمعے تعلق دسیا یہ بچہ آیا ہے نے آخیا عبد المجید صاحب تھوڑے ساتھی رات ہی فوت ہو گئے میں ہوں تھوڑے سامنے بالکل غم دا پڑھیا صرف جمعہ پڑھاؤ لی آیا میں تسی دوروں دوروں آدھے جی ورنہ پیچھے جنازہ تیار ہے میری ہمشیرہ کا تین دن میں اس کو بیٹھا رہا رات فوت ہو گئی میرے تو بڑی سی سلام پھیر دیں میں نکل جانا 3:30 بجے وہی نماز جنازہ پڑھنی اس پاروں میرے عزیز و دوستو میں قرآن مجید کا حصہ پڑھیا جن اللہ تعالیٰ نے اتار کے سارے دلوں کی تہارت بندائی تو بڑا حوصلہ دیتا اپنے بندیاں نوں تسلی دیتی جڑی تکلیف اور مصیبت پیش آتی ہے تسی انہوں جدو تے وارد ہوے تو یہ کہہ کے وہ استقبال کرو ان اللہ و انا الیہ راجعون کہ اسی اللہ تعالیٰ کی ملکیت ہاں ساڈا سڑ کو کی ہے ہوں اپنے اپنے کول رہندے تر چو کنیا دے باپ چلے گئے ماواں چلیاں گئیاں بیٹے چلے گئے اپنے ہوں جیسے اسی نے اپنے تو رکھنا لیں ہوں اپنے اپنے کول رہندے اکھیں اپنی ویکھیا ٹردیا نہیں خبر کے رب سرکار سچی کتنے بن کے بھیجیا بردیا ایک دنیا ہے جتھے آباد ہے مگر سانوں ہوں کوئی پتا نہیں بھی وہ قیامت تک کتنے جمع اس پر اللہ تعالیٰ فرماؤں تھی اقرار کرو حضرت علی رضی اللہ عنہ سامنے جب ایک بندے نے انہا اللہ پڑھا فرمایا تو سمجھتا بھی ہے اقرار بالملک پہلے حصے جسے اقرار کرتے ہیں ساڈا کچھ نہیں سب اللہ کا مال ہے جدو چاہے واپس لے لے اسی جھوٹے دعوے کرتے ہیں کیڑی گل سے دس میں کراں دعویٰ میرا نہیں تو مال بیگانے ہوئے مگر اسی اپنا بنا بہنے جدو خوش جانا پھر پتہ لگتا اپنا اسی تیرا کیوں نہیں لیا اور نال فرمایا اقرار بالملک جب تلہ راج ہو پڑھتا تو نال ہی مننا کہ دنیا فنا ہونے والی اور آخر اللہ کی عدالت تھی پیش ہو جانا ملکیت بھی اللہ کی منا لی تینوں تیرا بھائی کوئی نہیں رب دا ہی وہ دا ہی من کے رہ دنیا تے نال یقین کر کے دنیا ہلاک ہونے والی ہے تو مک نہیں جانا قصہ رب کی عدالت پیش ہونا تو ایتاں اتار کے اللہ پاک نے پھر وعدے جڑے کیتے بہت اعلیٰ میرے سامنے اس ویک سمجھو ایسی بی بی ام اخیل رضی اللہ تعالیٰ نہ جنگل چ رہی سی بیوہ عورت ایک ہی بچہ وہ سہارا سی بڑے لاڈ پیار کا پالیا سی مگر اللہ تعالیٰ کی طرفوں جڑی مصیبت کون ان روک سکتا وہ راز رب دے اپنے اللہ تعالیٰ آخیا والا نبلو بن کم بشم لام لایا زبر والا پیچھے نون شد والا لایا عربی بولنے والے جانتے بھید بڑا زور ہو جاتا پیدا ضرور بے ضرور اللہ پاک آخیا پکی گل سمجھو تو پلے بنو بھائی جی آکو نا تھی ادمائشاں چون جو پرے پرے لنگ جاؤ تو نہیں ہونا والا نبلو بننا کم ضرور بڑ ضرور اسی تمہوں پرکھنا ہے ازما ہے طرح طرح دیا مصیبت ہونی ہیں بشائے من الخوف کدی خطرے ہونے ہیں ول جو کدی بھوکا ہونی ہے ونقص من الاموال کدی تہاڈے مال جڑے انہاں دا نقصان ہو جانا ہے ول انفس کچھ جانا جاندیاں رہنیاں و ثمرات کدی پھل جاندے رہنے ہیں و بشر صابرین تے جڑے لوگ انہاں چیزاں نوں حوصلے نہ چل جان گے تے منن گے بے مولا ساڈی سمجھ نہیں کم کردی جو تو کر رہا ہو ٹھیک
ਹਮਸ਼ੀਰਾ ਦੇ ਬਾਰੇ ਵੱਡਾ ਸਦਮਾ ਹੈ ਵੀ ਔਲਾਦ ਮਰੀ, ਉਸ ਤੇ ਫਿਰ ਯਾਦ ਆਉਂਦਾ ਵੀ ਉਸ ਦੇ ਪਿੱਛੋਂ ਮੀਆਂ ਰਾਜ ਆ, ਤੇਰਾ ਕਿਸੇ ਨਹੀਂ ਲੈਣਾ ਨਾ। ਉਹ ਜਿਹਦਾ ਭਾਈ ਕੋਈ ਪਿੱਛੇ ਰਹਿ ਜਾਏ, ਚੰਗਾ ਹੋਵੇ ਮਾੜਾ ਹੋਵੇ, ਸਲੀਮ ਕਿਹਦਾ ਪੁੱਤਰ ਆ ਵੀ ਮਾਸਟਰ ਸ਼ੇਰਮ ਨਾਂ 'ਚ ਰਹਿੰਦਾ ਨਾ। ਜਿਹੜਾ ਬੇਔਲਾਦ ਮਰਦਾ ਉਹਦਾ ਕੀ ਹੈ ਵੀ ਕਦੀ ਕੋਈ ਖੁਦਾ ਵਾਸਤੇ ਯਾਦ ਕਰੇ ਕਰੇ, ਵਰਨਾ ਮਿਲ ਜਾਂਦਾ ਨਿਸ਼ਾਨ। ਔਰ ਇਹ ਕੁਦਰਤ ਰੱਬ ਦੀ ਹੈ, ਸੂਰਾ ਸ਼ੂਰਾ ਫਰਮਾਉਂਦਾ ਵੀ ਬਿਨ ਜਿਹਨੂੰ ਮੈਂ ਚਾਹੁੰਦਾ ਬੇਟੇ ਬੇਟੀਆਂ ਰਲਾ ਕੇ ਦੇਣਾ, ਕਿਸੇ ਨੂੰ ਬੇਟੇ ਹੀ ਨਿਰੇ ਦੇਣਾ, ਕਿਸੇ ਨੂੰ ਬੇਟੀਆਂ ਦੇਣਾ, ਜਿਹਨੂੰ ਚਾਹੁੰਦਾ ਬਾਂਝ ਕਰ ਦੇਣਾ। ਕਿ ਬੇਔਲਾਦ ਮਰਦਾ, ਇਸ ਤੋਂ ਫਿਰ ਅੱਲਾਹ ਦੇ ਬੰਦੇ ਪੁਕਾਰ ਉੱਠਦੇ ਨਾ, ਇੱਕ ਨਾ ਨੂੰ ਰੱਬ ਇਤਨਾ ਦੇਵੇ ਅਤੇ ਬਸ ਬਸ ਕਹਿਣ ਜ਼ੁਬਾਨੋਂ, ਇੱਕ ਨਾ ਨੂੰ ਰੱਬ ਕੁਝ ਨਹੀਂ ਦਿੰਦਾ ਖਾਲੀ ਜਾਣ ਜਹਾਨੋਂ। ਕੋਈ ਜ਼ੋਰ ਹੈ ਬੰਦੇ ਦਾ ਆਪਣੀ ਆਪਣੀਆਂ ਦਾ, ਤੂੰ ਪੁੱਤ ਨਹੀਂ ਜਮਾ ਸਕਦਾ। ਕਿੰਨੇ ਲੋਕ ਆਉਂਦੇ ਬੜੇ ਬੜੇ ਅਮੀਰ ਰੋਂਦੇ ਆ ਵੀ ਮੌਲੀ ਸਾਹਿਬ ਕੋਈ ਧੀ ਜੰਮ ਪੈ, ਕੌਣ ਜਮਾ ਸਕਦਾ। ਅੱਲਾ ਹੀ ਰਹਿਮ ਕਰੇ ਤੇ ਕਰੇ ਨਾ। ਇਸ ਤੋਂ ਫਰਮਾਇਆ ਬਸ਼ਰ ਸਾਬਰੀਨ, ਇਹ ਪੈਗੰਬਰ ਉਹਨਾਂ ਲੋਕਾਂ ਨੂੰ ਬਿਸ਼ਾਰਤ ਦੇ ਜਿਹੜੇ ਅੱਲਾ ਦੇ ਹੁਕਮ ਨੂੰ ਮੰਨ ਜਾਂਦੇ ਅਤੇ ਕਹਿੰਦੇ ਠੀਕ ਆ, ਸਾਡੀ ਸਮਝ ਦੇ ਮੁਤਾਬਕ ਭਾਵੇਂ ਕਿੰਨਾ ਸਦਮਾ ਹੈ, ਤਕਲੀਫ ਹੈ, ਮਗਰ ਅੱਲਾ ਜੋ ਕਰ ਰਿਹਾ ਬਿਹਤਰ ਹੈ। ਅਤੇ ਇਨਾਮ ਉਹਦੇ ਲਈ ਜੋ ਫਰਮਾਇਆ ਇਮਾਮੇ ਬੁਖਾਰੀ ਰਹਿਮਤ ਲਾਲ ਆਪਣੀ ਸਹੀਦ, ਬਗੈਰ ਸਨਦ ਤੋਂ ਲਿਆਇਆ ਇਹਨੂੰ ਮੁਅੱਲਕ ਰਵਾਇਤਾਂ ਦੇ, ਮਗਰ ਇਮਾਮੇ ਹਾਕਮ ਸਨਦ ਨਾਲ ਲਿਆਇਆ, ਉਹਨਾਂ ਸਨਦ ਬਿਆਨ ਕਰਤੀ ਪੱਕੀ ਰਵਾਇਤ। ਅਗਰ ਸਮਰ ਨੇ ਫਰਮਾਉਂਦੇ ਆ ਉਹ ਮੁਸੀਬਤ 'ਤੇ ਅੱਲਾ ਪਾਕ ਨੇ ਕੀ ਫਰਮਾਇਆ, ਉਲਾਇਕਾ ਅਲੈਹਿਮ ਸਲਾਵਾਤੁ ਮਿਨ ਰੱਬਿਹਿਮ ਵਰਹਿਮਾ ਉਲਾਇਕੁਮ ਅਲਮੁਹਤਦੂਨ। ਤਿੰਨ ਸ਼ਾਇਆਂ ਦਾ ਵਾਅਦਾ ਕੀਤਾ। ਨਿਮਲ ਅਦਲਾਨ ਫਰਮਾਉਂਦੇ, ਊਂਟ 'ਤੇ ਜਦੋਂ ਸਾਮਾਨ ਲੱਦੇ ਦੋਵਾਂ ਪਾਸੇ ਜਿਹੜਾ ਨਾ ਬਰਾਬਰ ਕਰੀਦਾ ਕਿ ਵਜ਼ਨ ਇੱਕੋ ਜਿਹਾ ਆਵੇ, ਊਂਟ ਡੋਲੇ ਨਾ, ਉਹਨੂੰ ਅਦਲ ਕਿਹਾ ਜਾਂਦਾ ਕਿ ਬਰਾਬਰ। ਅਦਲਾਨ ਕਹਿੰਦੇ ਨਿਮਲ ਅਦਲਾਨ ਕਿ ਦੋ ਜਿਹੜੇ ਪਰੜੇ ਬਰਾਬਰ ਕੀਤੇ ਆ। ਉਲਾਇਕਾ ਅਲੈਹਿਮ ਸਲਾਵਾਤੁ ਮਿਨ ਰੱਬਿਹਿਮ ਵਰਹਿਮਾ। ਇਹ ਵੀ ਕਮਾਲ ਕਰਤੀ ਹੈ ਕਿ ਐਸੇ ਲੋਕਾਂ ਲਈ ਅੱਲਾਹ ਤਾਲਾ ਦੀ ਤਰਫੋਂ ਸਲਵਾਤ। ਅਸੀਂ ਜ਼ਰੂਰ ਸ਼ਰੀਫਾਂ ਨੇ ਨਾ ਕਿ ਰਸੂਲਾਂ 'ਚ ਅੱਲਾਹ ਭੇਜਦਾ, ਅੱਲਾਹ ਸਾਰਿਆਂ 'ਤੇ ਭੇਜਦਾ, ਹਜ਼ੂਰ ਦੀ ਸ਼ਾਨ ਦੇ ਮੁਤਾਬਕ ਆਪ 'ਤੇ ਭੇਜਦਾ ਹਰ ਬੰਦੇ 'ਤੇ। ਉਲਾਇਕਾ ਅਲੈਹਿਮ ਸਲਾਵਾਤੁ ਮਿਨ ਰੱਬ, ਇਹੋ ਜਿਹੇ ਸਬਰ ਕਰਨ ਵਾਲਾ ਤਾਂ ਉਹਨਾਂ ਦੇ ਰੱਬ ਦੀ ਤਰਫੋਂ ਸਲਾਵਾਤ ਹੁੰਦੀਆਂ। ਅੱਲਾਹ ਆਪ ਉਹਨਾਂ ਨੂੰ ਸ਼ਾਬਾਸ਼ ਦਿੰਦਾ, ਰਹਿਮਤਾਂ ਭੇਜਦਾ, ਦਰੂਦ ਭੇਜਦਾ, ਵਰਹਮਾ ਔਰ ਰਹਿਮਤਾਂ ਹੁੰਦੀਆਂ। ਫਰਮਾਏ ਅਤੇ ਊਂਟ ਦੇ ਦੋ ਅਦਲਾਨ ਹੈ, ਬਨੇ ਮਲ ਇਲਾਵਾ, ਅਸੀਂ ਇਲਾਵਾ ਪੜ੍ਹਦੇ ਨੇ ਜ਼ਬਰ ਨਾਲ, ਇਲਾਵਾ ਕੋਈ ਲਫ਼ਜ਼ ਨਹੀਂ, ਜ਼ੇਰ ਪੜ੍ਹਨੀ ਚਾਹੀਦੀ ਹੈ ਇਹਦੇ ਥੱਲੇ। ਇਲਾਵਾ ਇਲਾਵਾ ਹੁੰਦਾ ਕਿ ਊਂਟ ਨੂੰ ਲੱਦ ਲਿਆ, ਥੋੜ੍ਹਾ ਬਹੁਤ ਜਿਹੜੀ ਛਾਣੀ ਵਗੈਰਾ ਉਹ ਵੀ ਉੱਤੇ ਪਿੱਛੇ ਨਾਲ ਟੰਗ ਦੀਦੀ, ਉਹ ਇਲਾਵਾ ਖਵਾਉਂਦੇ। ਫਰਮਾਇਆ ਹਜ਼ਰਤ ਉਮਰ ਨੇ ਫਰਮਾਉਂਦੇ, ਉਹ ਅਦਲਾਨ ਵੇਖੋ ਕਿ ਮੁਸੀਬਤ 'ਤੇ ਸਬਰ ਕਰਨ ਵਾਲੇ ਨੇ ਜੋੜੇ ਦੋ ਇਨਾਮ ਦਿੱਤੇ, ਉਹ ਵੀ ਕਮਾਲ ਹੈ। ਔਰ ਜਿਹੜੀ ਤੀਸਰੀ ਆਖਰੀ ਸ਼ਾਇ ਫਰਮਾਈ, ਵਾਲਾ ਕਹਮੁਲ ਮੁਹਤਦੂਨ, ਇਹੋ ਹੀ ਲੋਕ ਅਸਲ 'ਚ ਹਦਾਇਤ ਯਾਫਤਾ, ਜਿਹੜੇ ਮੁਸੀਬਤ 'ਤੇ ਹਾਲ ਪੁਕਾਰ ਕਰਦੇ ਅਤੇ ਰੋਂਦੇ ਪਿੱਟਦੇ, ਉਹਨਾਂ ਨੂੰ ਕੋਈ ਰੱਬ ਦਾ ਪਤਾ ਨਹੀਂ ਅਤੇ ਨਾ ਉਹਨਾਂ ਦਾ ਰੱਬ 'ਤੇ ਈਮਾਨ ਹੈ। ਸਦਮਾ ਆਪਣੀ ਜਗ੍ਹਾ 'ਤੇ, ਅੱਲਾਹ ਦੇ ਰਸੂਲ ਅਲੈਹਿ ਸਲਾਮ ਤੋਂ ਵੱਡਾ ਕੋਈ ਸਾਬਰ ਹੈਗਾ? ਹਜ਼ੂਰ ਪਾਕ ਤੋਂ ਜ਼ਿਆਦਾ ਸਬਰ ਵਾਲਾ ਕੌਣ ਹੈ? ਮਗਰ ਆਪ ਦੇ ਹੱਥਾਂ 'ਤੇ ਆਪ ਦਾ ਬੱਚਾ ਇਬਰਾਹੀਮ ਅਲੈਹਿ ਸਲਾਮ, ਅੱਖਾਂ 'ਚੋਂ ਹੰਸੂ ਵਹਿ ਰਿਹਾ, ਹਜ਼ੂਰ ਰੋ ਰਿਹਾ, ਅਤੇ ਉਸ ਵੇਲੇ ਸਾਹਿਬਾਂ ਨੇ ਆਖਿਆ ਵੀ ਯਾ ਰਸੂਲ ਤੁਸੀਂ ਵੀ ਰੋਂਦੇ? ਅਤੇ ਫਰਮਾਇਆ ਜਿਹਨੂੰ ਮਰੇ 'ਤੇ ਵੀ ਰੋਣ ਨਹੀਂ ਆਉਂਦਾ ਉਹਦੇ ਦਿਲ 'ਤੇ ਕੋਈ ਰਹਿਮ ਹੀ, ਉਹ ਅੱਲਾਹ ਨੇ ਪੱਥਰ ਆ ਉਹਦੇ ਦਿਲ 'ਚ, ਉਹਨੂੰ ਇਹਦਾ ਇਲਾਜ ਕਰਨਾ ਚਾਹੀਦਾ, ਵਿਛੜ ਜਾਣ ਇਹਦਾ ਸਦਮਾ ਤਾਂ ਹੈ, ਮਗਰ ਅੱਲਾਹ ਦਾ ਫੈਸਲਾ ਜਿਹੜਾ ਉੱਤੇ ਰਾਜ਼ੀ, ਦਿਲੋਂ ਖੁਸ਼। ਇਸ ਤਰ੍ਹਾਂ ਹੀ ਸਮਝੋ ਇੱਕ ਰੰਜ ਤਬੀ ਹੈ ਵੀ ਬੰਦਾ ਜਦੋਂ ਇਲਾਜ ਕਰਾਉਂਦਾ, ਆਪਰੇਸ਼ਨ ਕਰਾਉਂਦੇ, ਜਿਸਮਾਨੀ ਤੌਰ 'ਤੇ ਤਾਂ ਤਕਲੀਫ ਹੁੰਦੀ ਨਾ, ਹਾਏ ਹਾਏ ਕਰਦਾ, ਮਗਰ ਜਿਹੜੀ ਅਕਲੀ ਹੈ ਉਹ ਖੁਸ਼ੀ ਹੁੰਦੀ ਹੈ, ਦਿਮਾਗ ਮੁਤਮਿਨ ਹੁੰਦਾ ਮੇਰਾ ਭਲਾ ਕਰ ਰਿਹਾ, ਅਕਲ ਰੱਬ 'ਤੇ ਰਾਜ਼ੀ, ਜਿਸਮ ਤਕਲੀਫ ਨੂੰ ਮਹਿਸੂਸ ਕਰਕੇ ਸਦਮਾ ਮਹਿਸੂਸ ਹੈ। ਉਲਾਇਕ ਹੁਮੁਲ ਮੁਹਤਦੂਨ, ਫਰਮਾਇਆ ਰਹਿਮਤਾਂ ਹੈ, ਸਲਾਵਾਤ ਹੈ, ਔਰ ਇਹਨਾਂ ਲੋਕਾਂ ਨੂੰ ਅੱਲਾਹ ਨੇ ਫਰਮਾਇਆ ਹਦਾਇਤ ਯਾਫਤਾ। ਤੋ ਮੈਂ ਅਖੀਰ ਦੀ ਗੱਲ ਮੈਂ ਕਰ ਰਿਹਾ ਸੀ, ਜਿਹਨਾਂ ਲੋਕਾਂ ਕੁਰਾਨ 'ਤੇ ਅਮਲ ਕੀਤਾ ਅਤੇ ਕੁਰਾਨ ਉਹਨਾਂ ਦਾ ਸਹਾਰਾ ਬਣਿਆ, ਜੰਗਲ 'ਚ ਰਹਿੰਦੀ ਸੀ, ਅੰਦਾਜ਼ਾ ਕਰੋ ਕਿ ਬੇਵਾ ਸੀ, ਬੁੱਢੀ ਹੋ ਚੁੱਕੀ ਸੀ, ਇੱਕ ਹੀ ਬੱਚਾ ਸੀ ਜਿਹੜਾ ਪਾਲਿਆ ਸੀ ਚਾਰ ਦਾ, ਉਹਨੂੰ ਲੈ ਕੇ ਵਿਚਾਰੀ ਜੰਗਲ 'ਚ ਬੈਠੀ ਸੀ ਖੈਮੇ 'ਚ। ਮੁਸਾਫਿਰ ਦੋ ਆਏ, ਉਹਨਾਂ ਆ ਕੇ ਖਬਰ ਦਿੱਤੀ ਵੀ ਅੰਮਾ, ਅਸੀਂ ਤਾਂ ਤੇਰੇ ਪੁੱਤ ਨੂੰ ਵੇਖਿਆ ਕਿ ਊਂਟ ਨੇ ਵਹਿਸ਼ੀ ਹੋ ਕੇ ਉਹਦਾ ਹੀ ਗਰਦਨ ਦਬਾਈ ਹੈ, ਤੈਨੂੰ ਕੂਹੇ ਸਿਰਦਾ ਤਾਂ ਬੱਚਾ ਮਰ ਗਿਆ, ਮਾਂ ਵਾਸਤੇ ਸਮਝੋ ਅਸਮਾਨ ਜ਼ਮੀਨ 'ਤੇ ਡਿੱਗ ਗਿਆ, ਹਨੇਰਾ ਛਾ ਗਿਆ, ਖਾਵਤ ਅੱਗੇ ਹੀ ਕੋਈ ਨਹੀਂ ਸੀ, ਪੁਲਿਸ ਉਹ ਵੀ ਜਾਂਦਾ ਰਿਹਾ। ਉਸ ਆਖਿਆ ਮੈਂ ਤੈਨੂੰ ਕਸਮ ਦੇਣੀ, ਤੂੰ ਉਤਰੋ। ਇੱਕ ਜਣਾ ਉਤਰਿਆ, ਭੇਡ ਸੀ ਉਹਦੇ ਕੋਲ, ਉਹਨੂੰ ਆਖਿਆ ਲੈ ਦਬਾ ਕਰ, ਆਪ ਉਹਨੇ ਹਾਂਡੀ ਰੱਖਤੀ, ਖਾਣਾ ਤਿਆਰ ਕੀਤਾ ਅਤੇ ਕਿਹਾ ਮੈਂ ਤੁਹਾਨੂੰ ਕਸਮ ਦੇਣੀ ਹੈ ਵੀ ਬੱਚਾ ਜੋ ਮੇਰਾ ਹੋ ਗਿਆ ਹੋ ਗਿਆ, ਤੁਸੀਂ ਮੇਰੇ ਮਹਿਮਾਨ ਦੇ ਬਗੈਰ ਖਾਇਆ ਨਹੀਂ ਜਾਣਾ। ਮਾਂ ਦਾ ਹੌਸਲਾ ਵੇਖੋ, ਅਤੇ ਨਾਲ ਜਿਸੇ ਖਾਟ ਹੈ, ਉਹਨੇ ਆਖਿਆ ਤੁਹਾਨੂੰ ਜਿਹਨੂੰ ਕੁਰਾਨ ਯਾਦ ਨਾ, ਉਹ ਕੋਈ ਐਸਾ ਹਿੱਸਾ ਕੁਰਾਨ ਦਾ ਪੜ੍ਹੇ ਜਿਹੜਾ ਹੁਣ ਮੇਰੇ ਲਈ ਤਸੱਲੀ ਦਾ ਸਬੱਬ ਬਣੇ। ਉਹ ਕੁਰਾਨ ਪੜ੍ਹਨ ਨੇ ਪੰਜ ਐਸਾਂ ਪੜ੍ਹੀਆਂ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਪੜ੍ਹੀਆਂ, ਇਹ ਉਹਨਾਂ ਨੇ ਜਿਸੇ ਪੜ੍ਹੀਆਂ, ਅੰਮਾ ਨੇ ਉਸੇ ਵੇਲੇ ਜਾ ਕੇ ਨਾ ਨਮਾਜ਼ ਸ਼ੁਰੂ ਕਰ ਦਿੱਤੀ। ਅੱਲਾਹ ਨੇ ਜਾ ਆਖਿਆ ਯਾ ਅਯੂਹੱਲਜ਼ੀਨਾ ਆਮਨੂ ਇਸਤਈਨੂ ਬਿਸਬਰ ਵਸਲਾ,
مصیبت آ جائے تو نماز تو مدد حاصل کرو تے صبر تو حاصل کرو. نماز پڑھی اور ہاتھ اٹھا کے انہیں رکھا, اللہمہ انجزت ما امرتنی, جو تو میں نے حکم دیتا تھی نا کہ صبر کر تے نماز پڑھو, میں کر دیتی, میں نماز ہی پڑھتی ہے اور صبر ہی کرتا. فانجز لی ما وطنی, ہن توں جڑا اپنے کلام سے وعدہ کیتا نا بھی صبر کرنے والے نوں تین شیاں دوں گا, صلوات تے رحمت ہدایت, وہ کام تو کر. اور نال پھر انہیں لفظ فرمایا بھائی جے کسی کا بچہ یار کسی لی زندہ رہ سکتا اگے چپ رہے. مسافر آتا میرے دل نے منیا کہ اپنے دکھ رو بچاری کہو گی بھائی جے کسی کا بچہ رب ترس کر کے چھڑتا تو میرا بچہ چھڑتا. مگر انہیں اگے کیا بھائی جے اللہ تعالیٰ کسی نے دنیا رہن کا آرڈر دینا تو محمد رسول اللہ دینا. میں نے اپنا بچہ نہیں آخیا, رسول اللہ کا رہتا ہوں تک, اللہ نے انہوں اٹھا لیا. نبی محمد ریا نہ اتھے جو محبوب خدائی, اے جنجڑی تو جیون لوڑ ہے کس بابل دی جائی, میں تسی کس باب دی موڑی. اللہ دے پیغمبر علیہ السلام نہیں رہے, اللہ دے رسول علیہ السلام نے بڑی وڈی گل کہی, حضور پاک دے فرمان جڑے ان دا مولا سی دے سکنے. اللہ دے رسول علیہ السلام کہہ گئے, امام قرطبی رحمۃ اللہ علیہ فرماؤں دے, اے پہلی جلد دوسرا حصہ ہے دا دوسرا جلد سارے سب 176 سب, اس سے حد کے تحت من اعظم المصائب المصیبت فی الدین, یہ مصیبتاں بندیاں تے بڑیاں ہوندیاں مگر سب تو بڑی مصیبت جو اللہ دے رسول علیہ السلام نے ذکر کیتا. قال رسول اللہ صلی اللہ علیہ وسلم اذا اصاب احدکم مصیبت فلیذکر مصابہ بی فان من اعظم المصائب, کہ تواڈے چوں جدوں کسے بندے نوں کسے قسم دی کوئی مصیبت پیش آوے نا تے جڑا میرا دنیا تو اٹھ جانا تے امت تو بچھڑ جانا اینوں یاد کرے, کیونکہ اللہ دے پیغمبر دی جدائی ساری مصیبتاں تو وڈی ہے. تو امام فرماؤں دے ابن عبد البر صادق کا رسول اللہ صلی اللہ علیہ وسلم واقعی حضور پاک علیہ السلام نے سچ کیا, ہوراں دے جاننا کی نقصان ہوندا ہے, بندہ یہ کٹ گیا نا, لئن المصیبت ربہی اعظم من کل مصیبہ, حضور علیہ السلام دا جانا حضور دا دنیا تو اٹھ جانا ایڈی وڈی مصیبت ہے. یصاب بل مسلم بعد الی یوم القیامہ, کہ قیامت تک مسلمان مصیبت آ گئے, ان قتل وحی و ما مات نبوا, حضور دے جاننا جبریل اترنوں ہٹ گیا, وہی بند ہو گئی, نبوت کا دروازہ رک گیا, وکان ابر ظہور شر برتداد لر وغیرہ سارے ادھر حضور نے اکھاں پھیڑیاں تے کنے قبیلے مرتد ہو گئے, اسلام چھٹ گئے, وکان ابل انقتال خیر و بلا نقصان ہے. سب تو پہلا دین دا نقصان تے یہی ہویا کہ حضرت ابوبکر حکومت سنبھالی تے کنے زکات تو منکر ہو گئے, کنے جھوٹے نبی حضور صلی اللہ علیہ وسلم. قال ابو سعید ما نفذنا یدینا من التراب من قبر رسول صلی اللہ علیہ وسلم حتی انکرنا قلوبنا, صحابی آندہ سی حضور علیہ السلام دی قبر دی مٹی تو جے ہاتھ نہیں سی چاڑ کے ہٹے تے سی اپنے دلاں نوں بدلیا ویکھیا, کہ وہ گل نہیں رہی جڑی حضور علیہ السلام دے زمانے سی, اے فرق تے نبی علیہ السلام دی زندگی چ وی سی. ہر سا رضی اللہ تعالیٰ روندے جاندے سی, حضرت ابوبکر نے آکھیا ہر سا کی گل ہوئی ہے, انہیں آکھیا حنظلہ کہ میں تے منافق ہو گیا, انہیں آکھیا تو کتنا منافق ہو گیا, کہنے لگا میں ویکھیا بھی نبی علیہ السلام کو جدوں انہیں اس وقت ہوری گل ہوں دی دین دا اثر ہوں دا اینج نظر آؤں دا بھی جنت بھی سامنے دو جدوں بال بچے جانے وہ گل ہٹ جاندی. حضرت ابوبکر بھی رون لگ پائے کہ یہ تو فرق مینوں بھی نظر آؤں دا, جا کے اللہ دے رسول نے دسیا تو آپ نے فرمایا فکر نہ کرو, یہ فرق اگر نہ ہوں دا تو فرشتے تہاڈا مسافہ کرتے گلیاں چ, اے اللہ دے رسول دی برکت کجا ہے تہاڈا جدا ہونا کجا. ولا قد حسن ابو رتائیہ فی نظم ایمان ہذا الحدیث, ایسے یقول امام لکھ دے کہ ابو رتائیہ شاعر نے بہت عمدہ شعر کیا جدوں اس حدیث پاک نو نظم کر دیتا, اس برلے کرلے مصیبت تجلا دی, جدوں کوئی مصیبت آئے تو حوصلہ کر تے دریڑ بن, والم بن المرا غیر و مخلدی تے پلے بن, بے کوئی اس دنیا ہمیشہ رہن لی آیا جانا ہی ہے نا, کوئی آج گیا کوئی کل گیا. ابا ماترا ان المصائب جنتم وتر المنیت للعباد مرصدی, تو ویکھدا نہیں بھی ساری دنیا طرح طرح دی مصیبتاں وچ پھسی ہے, کوئی کسے طرح دی پریشانی کو غم اور موت ہر آدمی دی طاق تے آئے, پتہ نہیں کدوں تو بوچ لے. من لم یسم ممن ترا بے مصیبت, کوئی نظر آیا ہی جنہوں دنیا کوئی مصیبت نہ ہوئے, جڑے خوشحال نظر آؤں انہوں نے ٹوک کے ویکھ زارو زار رو پہن گئے, تینوں کی پتا سی کہڑے غمان پھڑے. ہاضا سبیل الستہ فی عبادی, اے کوئی ایسا رستہ نہیں جی تو کلا ہی ہوئے, بے شمار دنیا دے جب لستہ فی عبادی, فائزا ذکرتا محمد و مصابہ فذکر مصابک بن نبی محمدی, وہ شاعر جی گل کر رہا وہ بیٹا بھی محمد سی وقت دے حاکم دا, وہ آندا جدوں تو محمد اپنے پوت نو یاد کریں تو دے صدمے نو
فذکر مصابق بن نبی محمد ہی اے دو پچھے جا کہ جڑا ساری دنیا دا سردار محمد سی اوہدا کی بنیا چھڑ گیا کہ نہیں حضرت فاطمہ روندیاں رہ گئیں یا حضرت ابوبکر روندے رہ گئے صحیح بخاری پری اچھی آواز نہ رویا کہ سجنا اور بیلیا اور اللہ دے نبیا چلے گا حضرت فاطمہ رضی اللہ عنہ کہا میں جبریل نوں سنانی دینی ہے کہ اللہ دا پیغمبر جنت جا ڈیرا لایا چھڑ گیا اس لیے دنیا بالکل جان دی جگہ جگہ دل لگانے کی دنیا نہیں ہے یہ عبرت کی جا ہے تماشا نہیں ہے مخور بنایا اسی کہ جانوراں دی طرح رہ رہا ہے کون جانتا کہڑے ویلے چھڑ جائیے اللہ دی عدالت پیش ہو جائیے اتنے کسی شے کام نہیں آنا بالکل اپنے عمل ہونے ہیں انسان دی نیکیاں یہ بدیاں جڑیاں تل جانیاں کہنا اسے حمیتی بننا نہ بیلی ہو سکے کوئی نہ بیٹا باپ سے بھائی بنا پھرتا ہے سودائی عمل لے کام آنا اے جڑے پتر تیاں کہنا اسے تینوں لبنا کسی ساتھ نہیں دینا اور قرآن مجید آتا بے بھی نہیں ہونا بے کول نہیں ہونا اسی وکھاؤنا ہی بس رونا وکھا دینا بیا کھڑا دے کسی نہیں آنا کول یہ پھر مرو میں نہ خی ہے بیوی بی بی نٹ جانی ہے بچے نٹ جانے بھرا نٹ جانے اس تو کنہ تندیاں دے لگا نہ بیلی ہو سکے کوئی نہ بیٹا باپ تے مائی بنا پھرتا ہے سودائی عمل نے کام آنا ساری چیزاں رہ جانیاں عمل انسان دے کام آنے اور اے حضرت عبداللہ ابن عباس رضی اللہ تعالیٰ رسول اللہ دے چاچے دے پتر ہے امام بخاری دی کتاب دی شرح کرنا ابن حضرت رحمۃ اللہ علیہ فرماؤں دے کہ بھی سند حسن آیا کہ ابن عباس رضی اللہ طائف نوں جا رہا ہے تے خبر ملی بے تہاڈا برا عباس دا بیٹا قسم فوت ہو گیا آپ اسے بے رستے تو ہٹے انا للہ پڑھیا جانور نوں بٹھایا تے دو رکت نماز پڑھی تے بہت دیر تک بیٹھے رہتا یا تے بعد آکھیا بے اللہ تو آنا وسطائی نوں بے صبر و سلا میں دوویں کم کرتے اے نماز بھی پڑھتی تھی ہے صبر بھی کرتا تو اللہ دا کلام رسول دی سنت سہارا ہے مومن لی کہ جو دکھ تکلیفاں ہوں نا حوصلہ کر واقعی بڑے پیارے ہوں دے بڑی شفقت ہوں دی ہے انہیں نال ایک بھی بڑے پیدا ہو گئے کل پرسوں میں اخبار پڑھیا بے محمد یعقوب پٹی دی ایک نظم انہیں کارم نویس نے لکھی بے اج میں کارم نہیں لکھتا صرف وہ نظم لکھ دینا ماں کی شان انہوں پورے صفحے دی نظم تھی بے اس بیچارے نے لکھا بھی ماں دی ہے تو جدو بیٹا پیدا ہویا تو تینوں اپنے ہتھاں دی بھی پیروں دی بھی خبر نہیں سی بچارا ہاتھ کدھر ہے تو پیر کدھر ہے تو کدھر میں راتاں نوں جاگدی رہی تو تینوں دودھ پلاؤندی رہی تو سکے ساواں تے سڑاؤندی تے آپ گندے پاسے سوندی تو مڑ کے تو جوان ہویا تو تینوں میں خوبصورت عورت پسند آ گئی تو شادی کر لی تو مڑ کے ہولی ہولی مینوں تے ابے پچھاں ٹکیلنا شروع کرتا جب بڈھے ہو گئے تو نوبت جی پہنچی تو ایک دن میں آخیا پت ساڈا بھی خیال کر تو آخیا جا جتنے جا کے مریا جانا مر جائے تو میں اس ویل سوچیا بھی میری محنت آ سلا ملے جو میں نیکی کی سی وہ لا پیا ہوں اسی طرح ہر کوئی کہیں کرنی رکھنی سٹ دو چیز پرانی دیا سنگھ دنیا میں ویکو ہر کوئی چاہتا ہانی ایسی قیامت ہے بے ماں باپ پاویں کن ردن پھر بھی وہ پانی تھلے نو آؤں انہوں کے دلوں سے اولاد کی محبت نہیں جاتی وہ کڈنا بھی چاہ نہیں کر مگر اپنی اولاداں لگاں ہو جاتے ہیں انہوں پل جاتے کیسا حدیث پاک کے اندر مضمون آتا کہ ایک آدمی نے آ کے آخیا اللہ دے رسول اللہ علیہ وسلم میرا باپ میرا مال جدو جی چاہتا اپنے خرچ کر لینا تو رسول کریم علیہ السلام نے آخیا اچھا یہ باپ نو بلا کے لیا باپ نو جسے آدمی سدن گیا تو باپ آیا مگر اپنے دل چ کوئی شعر کہے انہیں جڑے کسے نہیں سنے حتیٰ کہ حدیث پاک آتا وہ اپنے کنا بھی نہیں سنے دل چی کیا کنا تک بھی نہیں آواز آئی مگر جدو اللہ دے رسول علیہ السلام کو آیا تو جبریل علیہ السلام اتر گئے انہیں آخیا اللہ دے رسول بابے نو پہلا پوچھ بھائی تو کہڑے شعر کہندا آیا ہاں موقع ملیا تو شعر بھی پڑھنے اس ویلے پھر بابے نو حضور علیہ السلام نے جسے پوچھیا بے پتر آتا تو جڑا جی چاہنا میرا مال خرچ کر دیا تو شعر پہلا سنا شعر سنائے تو حضور علیہ السلام والسلام نے آخیا بھائی اللہ دے رسول نبی تو اسی اگے بھی تینوں منتے سی مگر روز کوئی نہ کوئی گل ہو جاتی جنا ایمان بچ جاتا میری وہ گلوں کا کنوں پتا سی جڑیاں میں دل کی یہ اللہ ہی تینوں دسیا تو تو دسیاں نا تو شعر انہیں سنایا تو ہوئی بھائی تینوں صبح شام دودھ پیاؤں رہا تو اس طرح تو بیمار ہو جاتا ساری رات میں جاگتا رہا تینوں نیند آ جائے تو ہوں آ حال ہوا بھائی تو جوان ہوا میں بڈھا ہو گیا ایسے تیری مرضی ضرورت پی تو تو مینو نہ سمجھتا میرا باپ ہے کم از کم میں ہی سمجھتا بھی گواہ کوئی غریب آدمی بستا تو انہیں سلوک ہی میرے ساتھ کر لیتا وہ بھی نہ کیتا حضور پاک نے جسے سنیا اللہ دے رسول روندے رہے بہت روئے اور پھر آپ نے اس بچے نو ایتھوں پھڑ لیا
اور فرمایا انت دا مالک لے بگ تو ور تیرا مال سب باپ دا اس تو بعد اگر میں شکایت سنی تو بہت تو سزا پاوے گا کون دے تسی جمے بجے با خرچ کردا انہاں آکھیا حضور اینو پوچھو بیلا ابا کدھر لے جاندا ایدیاں پھوپھیاں ایدیاں پہناں دو او نا مینوں ملدیاں میں انہاں نال سلوک کرا کر حضور روئے ایتھا پھڑ کے آکھیا تے تو کیڑے شکایت کر لڑا آ گیا اس پاروں دنیا بھل جاتی ہے قرآن پاک اسے تو اپنی کتاب سورہ بنی اسرائیل چاہتا ولا تکل لہم آفن وہ ہور گل سے بڑی گئی اون بھی نہ ہوں بھی نہ کہی انہوں یہ بھی بڑی بےدبی ہے بھائی توں جب تو گستاخیاں کرتا سی تنگ کرتا سی انہیں کدی برا منایا تینوں کوئی آخیا منیا تو کیوں کرنا سگوں راضی ہوں رہے بھی سارا پت نخرے کرتا اج یہاں کی واری آئی تو توں گلے کرنا بابا کی آتا سارا کی ہو گئی عمر 94 برس کی چھڑ دے ہر سرمانی بندہ بڑھا ہو گیا تو بابا دیا سنگھ سمجھاؤں تو چھڑ کی جو اولاد دے مگر پیا تو توقع رکھنا رب سے بھروسہ کر ہو گئی عمر 94 برس کی چھڑ دے ہر سرمانی دودھ دہی دی مالک بن گئی بیٹھی پکڑ مدانی نو نے آن بداوا دتا سیس راجے جی رانی ملکہ آتی سی گھر کی راج یہ سی آئی ہے ہوں انہیں کنٹرول سنبھالیا نو نے آن بداوا دتا سیس راجے جی نے بدخل کر دیتا اور دودھ دہی دی مالک بن گئی بیٹھی پکڑ مدانی کردے کردے آپ کریں پوچھتا کون سیانی رب کرایہ کی کبھی گل کرنی میں اپنی مرضیاں کر دی کسی نے خبر بھی نہیں بابا امی تھی بھی کوئی آدھے نہیں ہر کوئی کہیں کر نہیں رکھنی سٹ دو چیز پرانی دیا سنگھ دنیا ویکھو ہر کوئی چاہتا ہانی اپنے رنگوں لگ جاندے ہے گل ساری پر جاتے اس نالک نے شکایت کی نا باپ نے آخیا یہ پھوپھیاں تو پینا یہو جی ہے نا جنہوں میں دینا ہور میں کہڑی عیاشی کرنا شکایت کرنا آ گیا حضور رویا رکھو پھڑ لیا ایک پاسے حضرت جابر رضی اللہ آخو دنیا بگڑ گئی ہے اور یہ ساری اپنی کرتوت ہے بجن نے اسی ترقی درامد کر لی یورپ کا سارا کو بلا علم ہو رہا سکول کالج ہو رہا اخبار کا کی انہیں دیتا یورپ نے شام نے مسیح دیتا عیسیٰ علیہ السلام دیسے نبی دی خبر اتنے پہنچی ماڑے چنگے عیسائی ہو گئے انہیں دین دیتا نیکی دیتی پرہیزگاری انہوں نے شام تحفہ شراب دیتی کنجریاں دیتی رقص دیتے اے نہ جڑا سارے جان دیتا کبھی یہ مغرب کی طرفوں کوئی نوکر نو پلائی نہیں اس طرح مغرب شیطان ننڈے دیتے مشرق نبی آئے ادھر اللہ دے رسول آئے جنہوں نے دنیا کو چج دی گل دسی یہ مغرب کی ہے یونان ہے تو روم ہے تو ہوں انہوں کے وارس ہے یہ سارا یونانی رومیاں کا ورسا یہ ہوئی سی ناچ گانے بدماشیاں سارے جانو دستا کڑیاں منڈے اسے رنگ چرنگے گئے بید بھی جمنے سن حضرت جابر رضی اللہ عنہ کی کیتا عہد دے دن اللہ دے رسول علیہ السلام دے صحابی حضرت جابر دے والد وہ بھی صحابی حضرت عبداللہ انہوں نے بلایا اور کیا بیٹا جابر گل سن میں اپنے رب کو بہت دعواں منگیاں بھی اللہ مینوں شہادت نصیب کرے تے اج میرا یقین ہے جڑا پہلا گروپ ہی شہید ہونا اس لائن سے میں بھی ہوا تے مینوں دنیا چھڑ دیا کوئی غم نہیں ہو تے کوئی پریشانی نہیں میں شہید ہونا شوق نہ چاہنا مگر میرے دل سے ایک بڑا بوجھ ہے بڑا بھار ہے بھائی تو ایک پتر ہے میرا تو تیریاں نو پیڑا مینو کوئی گرنٹی دے بھائی میرے ڈال تو بعد بچیاں جڑی انہوں نے فرق نہ محسوس ہو وہ کار چینج نہ مارو میں بے چ کرو نہیں رہا یہ سب بے کر نہیں تو کوئی نواں ہی کر حضرت صاحب جابر نے آخیا اللہ دے رسول ابا جی تسی بے فکر جاؤ تمہوں یہ شکایت نہیں پیدا ہوتی تمہوں یہ صدمہ کبھی نہیں ویکھنا نصیب ہوگا جابر اپنی پیروں سنبھالوں گا ایک بیٹا باغاں کا مالک تے عورت بیوہ کر لی کماری نہیں کی بیوہ تے ایک سفر تو واپس ہوں حضور علیہ السلام نے میں پوچھا بے جابر شادی کر لی کیا ہاں یا رسول اللہ صاحب نے فرمایا بکر انہوں صحیح کماری ہے کہ بیوہ ہونا کیا بیوہ تو نبی علیہ السلام نے فرمایا تو جوان سی ایکو باپ کا بیٹا سی تو کوئی کماری عورت کر لیں گا چلو دن چار خوشی نہ اپنے لگاؤں گی انہیں گل سنائی اپنے ابے جی کہنے گا یا رسول اللہ میں ویکھیا بھی جی یہو جی میں کوئی لایا نا تو اسی اپنی رنگ رلیاں چ لگ جانا یہ پہنا رول جانی ہے کچھ کی شادی ہوئی ہے کچھ اجے بیٹھی ہیں میں اپنی زندگی جڑی یہ قربان کرتا اپنے جذبات جڑے یہ چھڑی پھیرتی ایک سیانی عمر دی لایا میرے نو ماں بن کے سنبھالو تو حدیث پاک چاہتا رسول کریم ان خوش ہوئے بھی اسے ایک موقع تے حضور نے 26 واری دعا منگی کہ اللہ جابر نو بخش دے وہ دین کی دستا یہ چھڈ کے کوئی کھٹیا جی کوئی لبا کیبل لاتے ٹی وی لاتے کمپیوٹر لاتے زہر
ਇਹਨੇ ਨੇ ਬੱਚੇ ਵੇਖੀ ਜਾਂਦੇ, ਤੁਹਾਨੂੰ ਉਸ ਦਿਨ ਪਤਾ ਲੱਗੂਗਾ ਜਿੱਦਣ ਜਾਂ ਕੋਈ ਗਰਲ ਫਰੈਂਡ ਲੈ ਆਉਣਗੇ ਜਾਂ ਬੋਆਏ ਫਰੈਂਡ, ਫਿਰ ਸਮਝ ਆਊਗੀ ਅਤੇ ਕਿਹੜਾ ਬੀਜ ਅਸੀਂ ਬੀਜਿਆ। ਦੀਨ ਨਾ ਸਿਖਾਇਆ ਇਹਨਾਂ ਤੰਦਿਆਂ 'ਚ ਪਾਤਾ, ਉਹ ਛੋਟੇ ਛੋਟੇ ਉਹੀ ਸਭ ਕੁਝ ਵੇਖੀ ਜਾਂਦੇ ਆ, ਉਹੀ ਕੰਮ ਉਹਨਾਂ ਨੇ ਕਰਨੇ ਨੇ, ਮਗਰ ਅੰਨੇ ਹੋ ਕੇ ਸਾਰਾ ਜਾਨ ਮਗਰ ਲੱਗ ਗਿਆ। ਕਹਿਣ ਵਾਲੀ ਗੱਲ ਕੋਈ ਨਹੀਂ ਰਹੀ, ਨਾ ਕੋਈ ਸੁਣਦਾ ਨਾ ਪੁੱਛਦਾ, ਮਗਰ ਦੀਨ ਇਹ ਆਉਂਦਾ ਵੀ ਭਾਈ ਉਹ ਕੰਮ ਕਰੋ ਤੁਹਾਡੀ ਦੁਨੀਆ 'ਚ ਕੋਈ ਇੱਜ਼ਤ ਕਰੇ, ਹੈਂ ਕੋਈ ਤੁਹਾਨੂੰ ਅੱਛਾ ਜਾਣੇ। ਅੱਜ ਹੀ ਮੈਂ ਕਲਮ ਪੜ੍ਹ ਰਿਹਾ ਸੀ ਰਫੀਕ ਡੋਗਰ ਦਾ, ਉਹਨੇ ਆਖਿਆ ਕਿ ਬਾਬਾ ਸਰਹੱਦ 'ਤੇ ਉਹਨਾਂ ਦਾ ਪਿੰਡ ਆ, ਉਹ ਬਾਬਾ ਇੱਕ ਅਫਸਰ ਨੂੰ ਮਿਲਣ ਗਿਆ, ਟਰੈਕਟਰ ਜਿਹੜਾ ਸੀ ਨਾ ਬਲਡੋਜ਼ਰ, ਬਲਡੋਜ਼ਰ ਕਿਰਾਇਆ 'ਚ ਲੈਣਾ ਸੀ, ਯਾਨੀ ਜਮ੍ਹਾਂ ਕਰਾਉਣੀ ਸੀ ਫੀਸ, ਉਹਨੇ ਪਿਆ ਸਰਕਾਰੀ ਫੀਸ ਜਮ੍ਹਾਂ ਕਰੋ ਸਾਨੂੰ ਬਲਡੋਜ਼ਰ ਦਿਓ। ਅਫਸਰ ਅੰਦਰ ਬੈਠਾ ਖਬੀਸ, ਅਤੇ ਉਹ ਚਪੜਾਸੀ ਆਉਂਦਾ ਸਾਹਿਬ 'ਤੇ ਫਰ ਗਈ ਕੋਈ ਚੋਰੀ ਵੇਲੇ, ਬਾਬਾ ਬਹੁਤ ਦੇਰ ਖੜ੍ਹਾ ਰਿਹਾ, ਜਦੋਂ ਨਹੀਂ ਉਹਨੇ ਗੱਲ ਸੁਣੀ ਅਤੇ ਨਾ ਅੰਦਰ ਬੁਲਾਇਆ, ਅਤੇ ਉਹਨੇ ਨਾ ਪਰਾਂ ਕਰਕੇ ਉਹਨੂੰ ਨਾ ਕਹਿੰਦਾ ਮੈਨੂੰ ਸਲਾਮ ਤੈਨੂੰ ਕਰ ਲੈਣ, ਮੈਂ ਕੁਛ ਨਹੀਂ ਹੁਣ ਇਹਨੂੰ ਕਹਿਣਾ, ਸਲਾਮ ਕਰਕੇ ਜਾਣਾ। ਉਹ ਸਲਾਮ ਕਰਨ ਲੱਗਿਆ ਉਹਨੇ ਆਖਿਆ ਗੱਲ ਸੁਣ, ਤੂੰ ਕਿਸੇ ਬੜੇ ਕਮੀਨੇ ਖਾਨਦਾਨ ਦਾ, ਔਰ ਤੇਰੀ ਮਾਂ ਕੋਈ ਬੜੀ ਬੇਵਕੂਫ ਔਰਤ ਸੀ ਜਿਹਨੇ ਤੈਨੂੰ ਵੱਡਿਆਂ ਦਾ ਅਦਬ ਕਰਨਾ ਨਹੀਂ ਸਿਖਾਇਆ, ਮੈਂ ਸਰਕਾਰੀ ਫੀਸ ਜਮ੍ਹਾਂ ਕਰਾਉਣੀ ਸੀ, ਤੇਰੀ ਇਹ ਡਿਊਟੀ ਸੀ ਵੀ ਤੂੰ ਉਹ ਲੈ ਲਾ, ਤੁਹਾਡਾ ਸਰਕਾਰ ਦਾ ਹੀ ਭਲਾ ਸੀ ਨਾ, ਅਤੇ ਮੈਨੂੰ ਬਲਡੋਜ਼ਰ ਕਿਰਾਏ 'ਤੇ ਦੇਣਾ, ਤੂੰ ਗੱਲ ਨਹੀਂ ਸੁਣੀ, ਮੈਂ ਹੁਣ ਬਲਡੋਜ਼ਰ ਕੋਈ ਨਹੀਂ ਲੈਣਾ ਨਾ ਫੀਸ ਜਮ੍ਹਾਂ ਕਰਾਉਣੀ, ਸਿਰਫ ਤੈਨੂੰ ਇਹ ਕਹਿ ਕੇ ਚੱਲਿਆ ਵੀ ਜੇ ਕਿਸੇ ਮਾਂ ਦਾ ਤੂੰ ਜਣਿਆ ਹੁੰਦਾ ਕਮ ਅਤ ਕਮ ਇਹਨਾਂ 'ਤੇ ਸਿਖਾਉਂਦੀ ਤੈਨੂੰ ਵੀ ਵੱਡੀ ਉਮਰ ਦੇ ਬੰਦੇ ਦਾ ਅਦਬ ਕਰਦਾ, ਕਦੋਂ ਦਾ ਮੈਂ ਬੁੱਢਾ ਖੜਾਂ ਔਰ ਤੂੰ ਮੈਨੂੰ ਬੁਲਾਉਣਾ ਹੀ ਨਹੀਂ ਚਾਹਿਆ, ਹੈ ਜਾ ਕੰਮ ਕਰ ਬਾਅਦ ਨੌਕਰ ਦੌੜੇ ਭੱਜੇ। ਉਹਨੇ ਆਖਿਆ ਨਹੀਂ ਜਾ ਉਹ ਕੰਮ ਕਰੋ ਜੋ ਮੈਂ ਉਹਨੂੰ ਕਹਿਣਾ ਸੀ, ਕਹਿ ਤੁਸੀਂ ਕਿਸੇ ਖਾਨਦਾਨ ਦਾ ਹੁੰਦਾ ਨਾ ਅਤੇ ਤੈਨੂੰ ਇੰਨੀ ਅਕਲ 'ਚ ਹੁੰਦੀ ਵੀ ਮਾਤਾ ਤਾਂ ਉਹਨਾਂ ਵੀ ਅੱਛਾ ਸਲੂਕ ਕਰ ਅਤੇ ਜੇ ਕੋਈ ਮਿਲਣਾ ਆਵੇ ਅਦਬ ਨਾਲ ਤਾਂ ਪੇਸ਼ ਆ, ਤੂੰ ਜਿਹੜਾ ਇਹ ਵੀ ਨਹੀਂ ਕਰ ਸਕਿਆ ਤਾਂ ਪਤਾ ਲੱਗਦਾ ਵੀ ਤੇਰੀ ਮਾਂ ਕੋਈ ਨਾਲਾਇਕ ਔਰਤ ਸੀ ਔਰ ਤੂੰ ਕਿਸੇ ਕਮੀਨੇ ਖਾਨਦਾਨ ਦਾ ਬੰਦ ਹੈਗਾ ਵੀ। ਜਿੰਨੇ ਕਮੀਨੇ ਖਾਨਦਾਨਾਂ 'ਚ ਅਫਸਰ ਲੱਗ ਜਾਂਦੇ ਨਾ ਉਹ ਆਪਣੇ ਦੇਣ ਚੁੱਕੇ ਸਮਝਦੇ ਵੀ ਸੀ ਕਮੀ ਕਮੀਨ ਹੈ, ਥੱਲੇਦਿਆਂ ਨੂੰ ਤੰਗ ਕਰਦੇ ਪਰ ਨੇਕ ਲੋਕਾਂ ਨੂੰ ਦਰਵਾਜ਼ਿਆਂ 'ਤੇ ਖੜ੍ਹਾ ਰੱਖਦੇ, ਵਿੱਚੋਂ ਆਪਣੇ ਪਤਾ ਹੁੰਦਾ ਵੀ ਮੈਂ ਛੋਦਾਂ। ਅਗਰ ਉਹ ਕੋਈ ਖਾਨਦਾਨੀ ਹੋਣ ਅਦਬ ਨਾ ਬਿਠਾਉਣ, ਬਾਬਾ ਜੀ ਆਓ ਗੱਲ ਕਰੋ ਦੱਸੋ, ਨਹੀਂ ਕੁਛ ਨਹੀਂ। ਅਤੇ ਸਾਰੀ ਬਰਕਤ ਦੀਨ ਦੀ ਅੱਜ ਦੇ ਨਤੀਜੇ 'ਚ ਆਦਮੀ ਨਾ ਕੋਈ ਅੱਛਾ ਕੰਮ ਸਿੱਖਦਾ, ਆਪ ਵੀ ਰਾਜ਼ੀ ਰਹਿੰਦਾ, ਅੱਲਾਹ ਦੇ ਰਸੂਲ ਵੀ ਖੁਸ਼ ਹੁੰਦੇ ਆ, ਆਖ ਬਦੀ ਸਮਰਦੀ। ਅਤੇ ਪੱਲੇ ਬਣਨ ਦੀ ਗੱਲ ਇਹ ਹੀ ਹੈ ਵੀ ਦੁਨੀਆ ਰਹਿਣ ਦੀ ਜਗ੍ਹਾ ਨਹੀਂ, ਕਿਸੇ ਦੀ ਕੋਈ ਪਤਾ ਨਹੀਂ ਕਦੋਂ ਵਾਰੀ ਆ ਜਾਣੀ ਹੈ, ਨਾ ਇੱਥੇ ਕੋਈ ਤੰਦਰੁਸਤ ਹੈ ਅਤੇ ਨਾ ਬੁੱਢਾ, ਕੋਈ ਨੋਟਿਸ ਨਹੀਂ ਆਉਣਾ ਵੀ ਤੂੰ ਹੁਣ ਜਵਾਨ ਹੈ ਅਤੇ ਤੂੰ ਨਹੀਂ ਮਰਨਾ, ਜਵਾਨ ਵੀ ਜਾ ਰਿਹਾ, ਰਗੜਦੇ ਆ ਅਤੇ ਦੁਨੀਆ ਦੁਆਵਾਂ ਮੰਗਦੀ ਹੈ ਵੀ ਅੱਲਾ ਇਹਨਾਂ 'ਤੇ ਆਸਾਨੀ ਕਰ, ਮਰ ਨਹੀਂ ਰਿਹਾ। ਮੇਰੀ ਆਪਣੀ ਫੁੱਫੀ ਸੀ ਇੰਨੀ ਬੁੱਢੀ ਹੋ ਕੇ ਸੁੱਕ ਕੇ ਤੀਲਾ ਹੋ ਗਈ ਸੀ, ਬੀਬੀ ਹਾਜ਼ਰਾ ਸਾਰਾ ਜਹਾਨ ਆਉਂਦਾ ਪਤਾ ਨਹੀਂ ਇਹ ਖੁਦਾ ਇਹਨੂੰ ਕਿਉਂ ਨਹੀਂ ਉਠਾਉਂਦਾ, ਨਹੀਂ ਉਠਾਇਆ, ਹੈਂ ਦਾਮਾਦ ਉੱਠ ਗਏ, ਪੁੱਤ ਉੱਠ ਗਏ ਸਾਰੇ, ਖਾਉਂਦ ਉੱਠ ਗਿਆ, ਬਹੁਤ ਮੁਦਤ ਬਾਅਦ ਵਿਚਾਰੀ ਮਰੀ। ਇਸ ਤੋਂ ਮੌਤ ਕਿਸੇ ਦੇ ਆਪਣੇ ਕਾਬੂ 'ਚ ਕੋਈ ਨਹੀਂ, ਚਾਹੇ ਤਾਂ ਬੱਚੇ ਨੂੰ ਲੈ ਜਾਏ ਅਤੇ ਚਾਹੇ ਬੁੱਢਾ ਹੋ ਕੇ ਵੀ ਨਾ ਮਾਰੇ। ਇਸ ਪਾਰੋਂ ਹੀ ਬੜੀ ਪਿਆਰੀ ਗੱਲ ਕਹੀ, ਲਾਹੌਰ ਜਿਹੜੇ ਲੋਕ ਜਾਂਦੇ ਉਹਨਾਂ ਨੂੰ ਪਤਾ ਕਿ ਸ਼ਾਹ ਚਿਰਾਗ ਰਹਿਮਤੁੱਲਾ ਅਲੈਹ ਦਾ ਮਜ਼ਾਰ ਵੀ ਹੈ ਉਹਨਾਂ ਦੀ ਮਸਜਿਦ, ਮਸਜਿਦ ਸ਼ਾਹ ਚਿਰਾਗ, ਇਹ ਮੁਗਲ ਦੌਰ 'ਚ ਹੋਏ ਅਤੇ ਮੁਗਲਾਂ ਦਾ ਬਹੁਤ ਬੜਾ ਵਜ਼ੀਰ ਹੋਇਆ, ਵੱਡਾ ਵਜ਼ੀਰ ਆਜ਼ਮ ਸ਼ਾਇਸਤਾ ਖਾਂ। ਤਾਂ ਸ਼ਾਹ ਚਿਰਾਗ ਰਹਿ ਖਤ 273 ਹੈ, ਪੰਜਾਬੀ 'ਚ ਮੈਂ ਪੜ੍ਹਦਾ, ਗੱਲ ਇੰਨੀ ਹੈ ਜਿਹੜੀ ਕਿ ਆਪਣੇ ਦਿਲ 'ਚ ਲਿਖ ਲੇ, ਲਿਖਿਆ ਸ਼ਾਹ ਚਿਰਾਗ ਸ਼ਾਇਸਤਾ ਖਾਨ ਨੂੰ, ਪੀਂਗੇ ਇੱਕ ਦਿਨ ਟੁੱਟ ਸੈਂ ਭਾਵੇਂ ਚੜ੍ਹੀ ਅੱਜ ਅਸਮਾਨ ਨੂੰ, ਭਾਵੇਂ ਤੂੰ ਅੱਜ ਅਸਮਾਨਾਂ 'ਤੇ ਉੜਿਆ ਫਿਰਨਾ, ਇੱਕ ਦਿਨ ਇਹ ਪੀਂਗ ਟੁੱਟ ਜਾਣੀ, ਇੱਕ ਦਿਨ ਉਮਰ ਦੀ ਡੋਰ ਨੇ ਟੁੱਟ ਜਾਣਾ, ਗੁੱਡੀ ਜੱਗ ਹਮੇਸ਼ ਨਹੀਂ ਚੜ੍ਹੀ ਰਹਿਣੀ। ਲਿਖਿਆ ਸ਼ਾਹ ਚਿਰਾਗ ਸ਼ਾਇਸਤਾ ਖਾਨ ਨੂੰ, ਪੀਂਗੇ ਇੱਕ ਦਿਨ ਟੁੱਟ ਸੈਂ ਭਾਵੇਂ ਚੜ੍ਹੀ ਅੱਜ ਅਸਮਾਨ ਨੂੰ, ਕੁਝ ਖਾਵਣਾ ਕੁਝ ਪੀਵਣਾ ਕੁਝ ਕਰਨਾ ਯਾਦ ਰਹਿਮਾਨ ਨੂੰ, ਚਾਹੀਏ ਗਰਬਨਾ ਕੀ ਜੇ ਇਸ ਗੌਰ ਦੇ ਮਹਿਮਾਨ। ਇਹ ਕਬਰ ਦਾ ਪਰਾਉਣਾ ਕੋਈ ਪਤਾ ਨਹੀਂ ਕਦੋਂ ਚੁੱਕ ਕੇ ਲੋਕ ਜਾ ਕੇ ਉੱਥੇ ਰੱਖ ਆਉਣ, ਚਾਹੀਏ ਗਰਬਨਾ ਕੇ, ਇਹਨੂੰ ਗਰੂਰ ਨਹੀਂ ਕਰਨਾ ਚਾਹੀਦਾ, ਕੋਈ ਇਹ ਆਕੜੇ ਨਾ ਨਾ ਕੋਈ ਦਮ ਮਾਰੇ, ਥੋੜ੍ਹਾ ਬਹੁਤ ਹਲਾਲ ਖਾ ਪੀ ਲਵੇ ਅਤੇ ਨੇਕੀ ਕਰੇ, ਕੁਝ ਖਾਵਣਾ ਕੁਝ ਪੀਵਣਾ ਕੁਝ ਕਰਨਾ ਯਾਦ ਰਹਿਮਾਨ ਨੂੰ, ਚਾਹੀਏ ਗਰਬਨਾ ਕੀ ਜੇ ਇਸ ਗੌਰ ਦੇ ਮਹਿਮਾਨ। ਅਤੇ ਜਿਹੜੇ ਆਸਰਾ ਕੇ ਬੈਠੇ ਬਾਬੇ ਪਹਿਲਾਂ ਮਰਨਗੇ ਅਤੇ ਮੁੜ ਕੇ ਸੀ ਮਰ, ਝੂਠੇ। ਔਰੰਗਜ਼ੇਬ ਰਹਿਮਤੁੱਲਾ ਅਲੈਹ ਨੇ ਸਭ ਤੋਂ ਮੁਗਲਾਂ 'ਚ ਲੰਬੀ ਹਕੂਮਤ ਕੀਤੀ 40 ਸਾਲ, ਪੁੱਤਰ ਬਹਾਦਰ ਸ਼ਾਹ ਜਿਹੜਾ ਸੀ, ਇੱਕ ਬਹਾਦਰ ਸ਼ਾਹ ਬਾਅਦ 'ਚ ਹੋਇਆ ਆਖਰ 'ਤੇ, ਉਹਦਾ ਬੇਟਾ ਵੀ ਸੀ ਬਹਾਦਰ ਸ਼ਾਹ ਵਾਲਾ, ਤੰਗ ਪੈ ਗਿਆ ਆਪਣੇ ਯਾਰਾਂ ਦੋਸਤਾਂ ਆ ਕੇ, ਯਾਰੇ ਬਾਬੇ ਨੇ ਪਤਾ ਨਹੀਂ ਕਦੋਂ ਮਰਨਾ ਅਤੇ ਕਦੋਂ ਨਹੀਂ ਮਰਨਾ, ਮੇਰੀ ਵਾਰੀ ਖਨੀ ਆਉਣੀ ਕਿ ਨਹੀਂ। ਔਰੰਗਜ਼ੇਬ ਨੇ ਵੀ ਸੁਣ ਲਿਆ, 4 ਮਿਸਰੇ ਲਿਖ ਕੇ ਭੇਜੇ, ਕਾਬਿਲਾ ਜੀ ਸੁਨੀਦਮ ਹਮ ਸੁਨੀਦਮ ਕੇ ਲਿਖਿਆ, ਚੁਣਾ ਯਾਦਦਾਰਮ
ਯਕੇਕੂਜ਼ਾ ਗੱਲ ਕਹਿਣਗਾ ਬੇਟਾ ਮੈਂ ਬਜ਼ੁਰਗਾਂ ਤੋਂ ਇਹ ਗੱਲ ਸੁਣੀ ਹੈ, ਮੈਨੂੰ ਇਹ ਯਾਦ ਹੈ, ਚੁਣੀ ਦਾ ਯਾਦਦਾਰਮ ਯਕੇ ਕੂਜ਼ਾ ਗਰ ਹਮੀ ਗੁਫਤਗਾ ਕਾਸਾ ਹੈ ਪੁਰ ਖਤਰ। ਇਹ ਕੂਜ਼ੇ ਬਣਾਉਣ ਵਾਲਾ ਕੁਮਾਰ ਬੜਾ ਉਮਦਾ ਬਰਤਨ ਬਣਾ ਰਿਹਾ ਸੀ ਅਤੇ ਆਪਣੇ ਕੂਜ਼ੇ ਨੂੰ ਆਉਂਦਾ ਸਮਝਾਉਣਾ ਉਹਨੂੰ ਸੀ ਕਿ ਮੈਂ ਬੇਟਾ ਇਹ ਗੱਲ ਸੁਣੀ ਹਾਂ ਕਿ ਕੂਜ਼ਾ ਬਣਾਉਣ ਵਾਲਾ ਇੱਕ ਬੜੇ ਆਲਾ ਆਪਣੇ ਬਰਤਨ ਨੂੰ ਕਹਿ ਰਿਹਾ ਸੀ, ਨਾ ਦਾਨਮ ਕਿ ਸੰਗੇ ਸਪਹਰੇ ਕਜ਼ਾ ਤੁਰਾ ਬਿਸ਼ਕਨਤ ਪੇਸ਼ ਤਰੀਆ ਮਰਾ। ਇਹ ਕੋਈ ਨਹੀਂ ਜਾਣਦਾ ਵੀ ਤਕਦੀਰ ਦਾ ਪੱਥਰ ਜਿਹੜਾ ਉਹਨੇ ਪਿਆ ਲਿਆ ਪਹਿਲਾਂ ਤੈਨੂੰ ਤੋੜ ਦੇਣਾ ਕਿ ਮੈਨੂੰ ਤੋੜ ਦੇਣਾ। ਇਹ ਪੁੱਤ ਨੂੰ ਸਮਝਾਇਆ ਵੀ ਤੂੰ ਮੇਰੀ ਮੌਤਾਂ ਲੱਭਦਾ ਫਿਰਨਾ, ਤੈਨੂੰ ਆਪਣੀ ਕੋਈ ਗਰੰਟੀ ਹੈਗੀ ਇਨਸਾਨ ਬਣਦਾ, ਜੇ ਵਾਰੀ ਆਉਣੀ ਉਸ 'ਤੇ ਆ ਜਾਣੀ ਹੈ, ਨਹੀਂ ਤਾਂ ਇੱਦਾਂ ਕਰਕੇ ਗੁਨਾਹ ਹੀ ਖੱਟ ਰਿਹਾ, ਨਾ ਕਰ ਇਹੋ ਜਿਹਾ ਕੰਮ। ਮਗਰ ਅਸੀਂ ਇਹਨਾਂ ਗੱਲਾਂ ਤੋਂ ਬਾਅਦ ਨਹੀਂ ਆਉਂਦੇ, ਮੌਤ ਯਾਦ ਨਹੀਂ ਕਰਦੇ। ਅੱਲਾਹ ਦੇ ਰਸੂਲ ਅਲੈਹਿ ਸਲਾਮ ਯਾਦ ਦਿਲਾਉਂਦੇ ਸੀ, ਹਜ਼ੂਰ ਪਾਕ ਅਲੈਹਿ ਸਲਾਮ ਨੇ ਤਰ੍ਹਾਂ ਤਰ੍ਹਾਂ ਨਾਲ ਲੋਕਾਂ ਦੇ ਦਿਮਾਗਾਂ 'ਚ ਭਰਿਆ ਜਾ ਰਿਹਾ ਸੀ, ਲਿਪਾਈ ਕਰ ਲਈ, ਹਾਲਾਂਕਿ ਦੀਨ ਹੈ ਨੇਕੀ ਹੈ ਬੁਰਾ ਕੰਮ ਨਹੀਂ ਕਿ ਉਹ ਆਪਣਾ ਗਾਰਾ ਮਿੱਟੀ ਬਣਾ ਰਿਹਾ ਸੀ ਵੀ ਆਪਣੇ ਮਕਾਨ ਨੂੰ ਲਿਪੀਏ, ਅਤੇ ਆਪ ਨੇ ਫਰਮਾਇਆ ਉਹ ਅਬਦੁੱਲਾ ਮੌਤ ਇਸ ਤੋਂ ਵੀ ਜ਼ਿਆਦਾ ਕਰੀਦ ਹੈ, ਕੀ ਪਤਾ ਗਾਰਾ ਦੇ ਨੂੰ ਲਾਉਣਾ ਨਸੀਬ ਹੋਣਾ ਕਿ ਨਹੀਂ। ਮਤਲਬ ਇਹ ਆਪਦਾ ਤਰ੍ਹਾਂ ਤਰ੍ਹਾਂ ਨਾਲ ਦਿਮਾਗਾਂ 'ਚ ਭਰ ਦਈਏ। ਸਾਹਬੀ ਕਹਿੰਦਾ ਮੈਂ ਵੇਖਿਆ ਰਸੂਲ ਕਰੀਮ ਅਲੈਹਿ ਸਲਾਮ ਇੱਕ ਕਬਰ ਦੇ ਸਿਰਾਣੇ ਬੈਠੇ ਸੀ, ਮੈਂ ਵੀ ਉਹਨੂੰ ਚਲਾ ਗਿਆ, ਕਬਰ ਬਣ ਰਹੀ ਸੀ, ਹਜ਼ੂਰ ਪਾਕ ਬੈਠੇ ਸੀ, ਆਂਸੂ ਬਹਿ ਰਹੇ ਸੀ, ਅਤੇ ਜਿਸੇ ਮੈਂ ਪਹੁੰਚਾ ਤਾਂ ਹਜ਼ੂਰ ਨੇ ਫਰਮਾਇਆ ਲਿਮਿਸਰੇ ਹਾਜ਼ਲ ਯੌਮ ਫਾਇਦੂ ਮਸਤਾ, ਉਹ ਮੇਰੇ ਭਰਾਓ ਇਸ ਦੇ ਦਿਨ ਵਾਸਤੇ ਆ ਜਿਹੜਾ ਹੁਣ ਹੋ ਰਿਹਾ ਇਹਦੇ ਲਈ ਤਿਆਰ, ਇਹਦੇ ਲਈ ਕੁਛ ਕਰ ਲਓ, ਸਮਾਨ ਤਿਆਰ ਕਰ ਲਓ, ਕੋਈ ਪਤਾ ਨਹੀਂ ਪੂਜਦਾ ਨਕਾਰਾ ਕਦੋਂ ਵੱਜਿਆ ਅਤੇ ਕਿਨ ਮੁਹਲਤ ਦੇਣੀ ਹੈ, ਫਿਰ ਤੁਸੀਂ ਰੋਂਦੇ ਰਹਿਣਾ। ਵਾਨ ਫਿਕੂ ਮਿਮਾਰ ਦਕਨਾ ਕੁਮਿਨ ਕਬਲੇ ਯਾ ਤੇ ਹਦਾ ਕੁਮਲ ਮੌਤ, ਜੋ ਖਰਚ ਕਰਨਾ ਕਰਾਉਣਾ ਕਰ ਲਓ, ਜਦੋਂ ਮੌਤ ਆ ਗਈ ਨਾ ਫਿਰ ਫੈਕੂਲ ਰੱਬੇ ਲੌਲਾ ਖਰ ਤਰੀ ਰਾਜਲ, ਕਹਿਣਾ ਅੱਲਾ ਥੋੜ੍ਹੀ ਜਿਹੀ ਹੋਰ ਮੌਲਤ ਦੇ ਦਿੰਦਾ, ਫਾਸਦ ਦਾ ਕਾਵਾ ਕੁਮਿਨ ਸਾਰੇ, ਅਤੇ ਮੈਂ ਬੜੀ ਖੈਰਾਤ ਕਰਦਾ ਅਤੇ ਨੇਕ ਹੋ ਜਾਂਦਾ। ਵਲਾ ਹੀ ਆਖਿਰ ਅੱਲਾ ਨਫਸਨ ਜਲਵਾ, ਜਦੋਂ ਵਕਤ ਆ ਗਿਆ ਫਿਰ ਅੱਲਾ ਨੇ ਮੌਲਤ ਦੇਣੀ ਹੈ। ਵੱਲਾ ਖਬੀਰ ਬੇ ਮਾਤਾ ਮਰੂਨ, ਅਤੇ ਤੁਸੀਂ ਇਹ ਨਾ ਸਮਝੋ ਬੇ ਜੋ ਕਰੀ ਜਾਂਦੇ ਮਿਟਦਾ ਜਾਂਦਾ, ਰਿਕਾਰਡ ਹੁੰਦਾ ਜਾਂਦਾ, ਅੱਲਾ ਤਾਲਾ ਤੁਹਾਡੀ ਇੱਕ ਖੜਕ ਤੋਂ ਵਾਕਿਫ ਆ, ਸਾਰੀ ਉਹਨੂੰ ਖਬਰ ਆ, ਇਹਦਾ ਨਤੀਜਾ ਮਰਦਿਆਂ ਸਾਰੀ ਨਿਕਲਣ ਵਾਲਾ, ਕੁਛ ਚੱਜ ਦੇ ਕੰਮ ਕਰਕੇ ਮਰੋ। ਅਬਦੁੱਲਾ ਬਿਨ ਉਮਰ ਜੀ ਨੂੰ ਜਾ ਰਿਹਾ ਸੀ ਕਬਰਸਤਾਨ ਦੇ ਕੋਲੋਂ ਦੀ ਵਜ਼ੂ ਹੈਗਾ ਸੀ, ਪਰਾ ਹੋ ਕੇ ਦੋ ਰਕਤ ਨਮਾਜ਼ ਪੜ੍ਹੀ, ਕਿਸੇ ਆਖਿਆ ਹਜ਼ੂਰ ਕਿਹੜੀ ਨਮਾਜ਼ ਦਾ ਵਕਤ ਹੈ, ਫਰਮਾਇਆ ਨਮਾਜ਼ ਦਾ ਯਾਰ ਵਕਤ ਕੋਈ ਨਹੀਂ, ਸਿਰਫ ਦਿਮਾਗ 'ਚ ਆਇਆ ਵੀ ਇਹ ਬੇਚਾਰੇ ਜਿਹੜੇ ਇਹਨਾਂ ਦੀ ਮੁਹਰਤ ਮੁੱਕ ਗਈ, ਹੁਣ ਇਹਨਾਂ ਨਮਾਜ਼ਾਂ ਪੜ੍ਹਨ ਜੋਗਿਆ ਨਾ ਖੈਰਾਤ, ਮੈਂ ਜੀਣਾ ਵਜ਼ੂ ਹੈਗਾ, ਅਬਦੁੱਲਾ ਦੋ ਰਕਤਾਂ ਪੜ੍ਹ ਲਾ, ਸ਼ਾਇਦ ਕਿਸੇ ਦਿਨ ਖੁਦਾ ਦੇ ਮੀਜ਼ਾਨ ਤਰਾਜ਼ੂ ਇਹਨਾਂ ਦਾ ਹੀ ਮੁੱਲ ਪੈ ਜਾ। ਗਨੀਮਤ ਜਾਣੋ, ਜਿਹੜਾ ਟਾਈਮ ਮਿਲਿਆ ਇਹ ਤੋਂ ਫਾਇਦਾ ਉਠਾ ਲਓ, ਵਰਨਾ ਕੋਈ ਪਤਾ ਨਹੀਂ ਹੈ ਜ਼ਿੰਦਗੀ ਕਿਸੇ ਸਾਥ ਛੱਡ ਜਾਏ। ਗਰ ਸੁਲੈਮਾਨ ਏ ਜ਼ਮਾਂ ਵੀ ਹੋ ਗਿਆ ਤੋ ਵੀ ਹੈ ਸੁਲਤਾਨ ਆਖਿਰ ਮੌਤ, ਹਜ਼ਰਤ ਸੁਲੈਮਾਨ ਅਲੈਹਿ ਸਲਾਮ ਜਿਨ ਤਾਬੇ ਹਵਾ ਮਰਜ਼ੀ ਨਾਲ ਜਿੱਧਰ ਨੂੰ ਮਰਜ਼ੀ ਚਲਾਉਣ, ਹੈਂ ਤਖ਼ਤ ਉੱਡਦੇ ਫਿਰਨ, ਪਰਿੰਦੇ ਆ ਕੇ ਉੱਤੇ ਸਾਏ ਕਰਨ, ਮਗਰ ਮੌਤ ਜਿਹੜੀ ਸੀ ਉਹਨੂੰ ਉਹ ਵੀ ਨਾ ਟਾਲ ਸਕੇ। ਗਰ ਸੁਲੈਮਾਨ ਏ ਜ਼ਮਾਂ ਵੀ ਹੋ ਗਿਆ ਤੋ ਵੀ ਹੈ ਸੁਲਤਾਨ ਆਖਿਰ ਮੌਤ, ਔਰ ਮੌਤ ਹੀ ਕਿਸ ਅੰਦਾਜ਼ 'ਚ ਆਈ ਵੀ ਸੁਲੈਮਾਨ ਅਲੈਹਿ ਸਲਾਮ ਆਪਣੇ ਮਹਿਲ ਸੀ ਤਾਰੇ ਲੱਗੇ ਪਹਿਰੇਦਾਰ ਖੜ੍ਹੇ, ਅਤੇ ਅੱਲਾ ਦਾ ਫਰਿਸ਼ਤਾ ਅੰਦਰ ਆ ਗਿਆ ਇਨਸਾਨੀ ਸ਼ਕਲ, ਅਤੇ ਹਜ਼ਰਤ ਸੁਲੈਮਾਨ ਅਲੈਹਿ ਸਲਾਮ ਨੇ ਆਖਿਆ ਤੂੰ ਕੌਣ ਆ ਜਿਹੜਾ ਬਿਲਾ ਇਜਾਜ਼ਤ ਆ ਗਿਆ ਇੱਥੇ, ਉਹਨੇ ਆਖਿਆ ਮੈਨੂੰ ਵੀ ਕਿਸੇ ਬਾਦਸ਼ਾਹ ਦੀ ਇਜਾਜ਼ਤ ਦੀ ਜ਼ਰੂਰਤ, ਆਪਨੇ ਸਮਝ ਲਿਆ ਕਿ ਜਵਾਬ ਤਾਂ ਸਿਵਾਏ ਖੁਦਾ ਦੇ ਫਰਿਸ਼ਤੇ ਦੇ ਕੋਈ ਨਹੀਂ ਦੇ ਸਕੇ, ਇਹ ਬੰਦ ਕਮਰੇ 'ਚ ਆਉਣਾ ਔਰ ਇਹ ਕਹਿਣਾ ਮੈਂ ਬਾਦਸ਼ਾਹ ਕੋਈ ਇਜਾਜ਼ਤ ਲਈ ਨਾ, ਅਤੇ ਆਪਨੇ ਫਰਮਾਇਆ ਫਿਰ ਕਹਿੰਦੀ ਮੈਨੂੰ ਇਜਾਜ਼ਤ ਦੇ, ਮੈਂ ਬਿਸਤਰੇ 'ਤੇ ਲੰਮਾ ਪਹਿਲਾਂ, ਉਹਨੇ ਆਖਿਆ ਵੀ ਟਾਈਮ ਹੈ, ਐਂ ਸੋਟੇ ਦੇ ਸਾਰੇ ਖੜ੍ਹਾ ਰਹਿ ਗਿਆ ਸੁਲੈਮਾਨ ਮਰ ਗਿਆ। ਬਾਅਦ 'ਚ ਉਹਨੂੰ ਕੋਣਾ ਹੀ ਖਾਧਾ ਤਾਂ ਡਿੱਗ ਪਿਆ, ਫਿਰ ਜਿਨ੍ਹਾਂ ਨੂੰ ਪਤਾ ਲੱਗਾ ਕਿ ਉਹ ਸੁਲੈਮਾਨ ਅਲੈਹਿ ਸਲਾਮ ਤਾਂ ਬਹੁਤ ਸੋ ਚੁੱਕਾ, ਪਤਾ ਨਹੀਂ ਕਿੰਨੇ ਦਿਨ ਰਿਹਾ ਜੀ ਕਿੰਨੇ ਮਹੀਨੇ, ਅੱਲਾ ਦਾ ਰਾਜ਼ ਹੈ ਤਾਂ ਕਿਸੇ ਨੂੰ ਪਤਾ ਵੀ ਨਾ ਲੱਗਾ। ਅੱਲਾ ਉੱਥੇ ਆਉਂਦਾ ਜਿਨ੍ਹਾਂ ਨੂੰ ਉਸ ਦਿਨ ਸਮਝ ਆਈ ਵੀ ਅਸੀਂ ਦੁਨੀਆ ਨੂੰ ਆਉਂਦੇ ਹਾਂ ਜੀ ਫਲਾਣੇ ਨੇ ਜਿਨ ਕਾਬੂ ਕੀਤੇ ਗੈਬ ਦੀਆਂ ਖਬਰਾਂ, ਉਹ ਕੋਲ ਸੁਲੈਮਾਨ ਅਲੈਹਿ ਸਲਾਮ ਖੜਿਆ, ਉਹਦਾ ਵੀ ਨਹੀਂ ਪਤਾ ਲੱਗਾ, ਜੇ ਇੰਨਾ ਜਾਣਦੇ ਹੁੰਦੇ ਤਾਂ ਇਹ ਨਾ ਸਮਝਦੇ ਕਿ ਅਸੀਂ ਕਿਸ ਮੁਸੀਬਤ ਨੂੰ ਫੜੇ ਹਾਂ, ਮਸਜਿਦ ਅਕਸਾ ਬਣਾਉਣ 'ਤੇ ਐਡੇ ਐਡੇ ਪੱਥਰ ਢੋਣੇ ਆ, ਦੌੜਨਾ ਜਾਈਏ, ਫਿਰ ਨੱਠ ਗਿਆ। ਤੋ ਇਸ ਬਾਰੋਂ ਅੱਲਾਹ ਤਾਲਾ ਫਰਮਾਉਂਦੇ ਕਿ ਜ਼ਿੰਦਗੀ ਜਿਹੜੀ ਨਾਪਾਏਦਾਰ ਹੈ ਫਾਨੀ ਹੈ, ਕੁਛ ਕਰ ਲਓ। ਜਿਹੜੇ ਚਲੇ ਗਏ ਹਜ਼ਰਤ ਯਾਕੂਬ ਅਲੈਹਿ ਸਲਾਮ ਦਾ ਆਉਂਦਾ ਕਿ ਉਹਨਾਂ ਨੇ ਮਲਕੁਲ ਮੌਤ ਨੂੰ ਆਖਿਆ ਤੂੰ ਅੱਲਾਹ ਦਾ ਫਰਿਸ਼ਤਾ, ਮੈਂ ਵੀ ਅੱਲਾਹ ਦਾ ਨਬੀ ਹਾਂ, ਮੈਨੂੰ ਕੋਈ ਇਤਲਾਹ ਦੇ ਦੀ ਜਦੋਂ ਮੌਤ ਦਾ ਵਕਤ ਆਇਆ। ਜਦੋਂ ਵਕਤ ਆਇਆ ਉਹ ਆ ਗਿਆ, ਇਹਨਾਂ ਆਖਿਆ ਤੂੰ ਇਤਲਾਹ ਹੀ ਕੋਈ ਨਹੀਂ ਦਿੱਤੀ, ਕਿਹਾ ਇਤਲਾਹ ਤਾਂ ਬੜੀ ਦਿੱਤੀ, ਜਦੋਂ ਤੁਸੀਂ ਕਿਸੇ ਜਨਾਜ਼ੇ ਨਾਲ ਜਾਂਦੇ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਤੁਹਾਡੇ ਨਾਲ ਹੀ ਨੋਟਿਸ, ਇਹ ਚੱਲ ਗਿਆ ਤੁਸੀਂ ਵੀ ਜਾਣ ਵਾਲੇ, ਇਹ ਜਦੋਂ ਵਾਲ ਚਿੱਟੇ ਹੋ ਗਏ ਕਾਲੇ ਵਾਲ ਜਾਂ ਚਿੱਟੇ ਹੋਏ ਤਾਂ ਮੌਤ ਸੁਣਿਆ ਆਇਆ। ਹੁਣ ਤਾਂ ਉਹਦੀ ਜਵਾਨੀ 'ਚ ਲੋਕਾਂ ਦੇ ਚਿੱਟੇ ਹੋ ਗਏ, ਕੁਛ ਵੀ ਨਹੀਂ ਤੰਦਰੁਸਤੀ ਨਹੀਂ ਰਹੀ, ਵਰਨਾ ਚਿੱਟੇ ਵਾਲ ਤਾਂ ਨਿਸ਼ਾਨੀ ਸੀ ਨਾ ਵੀ ਹੁਣ ਪਏ ਅਖੀਰ ਉਮਰ ਹੈ।
ਕਾਲੇ ਵਾਲ ਜਾਂ ਬੱਗੇ ਹੋਏ ਮੌਤ ਸੁਣਿਆ ਆਇਆ ਕਰ ਕੁਝ ਫਿਕਰ ਚੱਲਣ ਦੀ ਪਿਆਰੇ ਕਿਉਂ ਦਿਲ ਖੇਡਣ ਲਾਇਆ ਜਾਹਲ ਖੇਲਾਂ 'ਚ ਲੱਗਿਆ ਹੁਣ ਹੀ ਕੁਝ ਸਮਝਦਾ ਇਸ ਤੋਂ ਫਰਮਾਇਆ ਇੱਕ ਪਾਸੇ ਤੇਰੇ ਸਾਹਮਣੇ ਮਰਦੇ ਰਹਿ ਲੋਕ ਦੂਸਰੇ ਪਾਸੇ ਤੇਰੇ 'ਤੇ ਬੁਢਾਪਾ ਆ ਗਿਆ ਔਰ ਤੀਸਰੇ ਪਾਸੇ ਤੂੰ ਅੱਲਾ ਦੀ ਕਿਤਾਬ 'ਚੋਂ ਸੁਣਦਾ ਰਿਹਾ ਦੁਨੀਆ ਫਾਨੀ ਹੈ ਤੂੰ ਨਹੀਂ ਖਿਆਲ ਕੀਤਾ ਤੇਰੇ ਨਾਲ ਕੋਈ ਰਹਿਦਾ ਨੋਟਸ ਜਾਰੀ ਹੋਣਾ ਇਸ ਤੋਂ ਕਿਸੇ ਨੂੰ ਨਹੀਂ ਦੱਸਣਾ ਜੀ ਫਰਿਸ਼ਤੇ ਨੇ ਵਕਤ ਆਉਣਾ ਅਤੇ ਉਹਨੇ ਜਾਨ ਦਬੋਚ ਲੈਣੀ ਹੈ ਲੈ ਜਾਣਾ ਹੁਣ ਇਹ ਹੀ ਹੈ ਦਾਰੂ ਬੂਟੀਆਂ ਲੱਖ ਇਲਾਜ ਕਰ ਲੈ ਜਿੰਦ ਨਹੀਂ ਹਕੀਮ ਤੋਂ ਫੜੀ ਰਹਿਣੀ ਬੈਠੇ ਕੋਲ ਦੇ ਕੋਲ ਤਬੀਬ ਰਹਿਣੇ ਜਿੰਦ ਨਹੀਂ ਵਜੂਦ ਵਿੱਚ ਫੜੀ ਰਹਿਣੀ ਇਹ ਬੜੇ ਬੜੇ ਬਾਦਸ਼ਾਹ ਡਾਕਟਰ ਹੁੰਦੇ ਸਿਰਾਣੇ ਕਰੇ ਸਾਰੀ ਦੁਨੀਆ ਸੁਣ ਰਹੀ ਐਡੀ ਗੱਲ ਦਾ ਕੀ ਹਾਲ ਸੁਣਦੇ ਚੱਲਦਾ ਹੁੰਦਾ ਬਚਾ ਲੈਂਦੇ ਔਰ ਡਾਕਟਰਾਂ ਨੂੰ ਮਰਦਿਆਂ ਵੇਖਿਆ ਜਿਹੜਾ ਹੁੰਦਾ ਇੰਨਾ ਤਬੀਬ ਆ ਮੂੰਹ ਤੋਂ ਬਿੱਦਾ ਅੱਲਾ ਦੀ ਕਦਗਾਣ ਜਬਰੋ ਥੀਮਾ ਕਦਮਦਾ ਉਹ ਹੀ ਬਿਮਾਰੀ ਜਿਹਦੇ ਨਾਲ ਉਹ ਲੋਕਾਂ ਨੂੰ ਤੰਦਰੁਸਤ ਕਰਦਾ ਸੀ ਆਪਣੇ 'ਤੇ ਆਉਂਦੀ ਇਲਾਜ ਨਹੀਂ ਹੋ ਸਕਦਾ ਉਹ ਦਿਲ ਦੇ ਅਟੈਕ ਨਾਲ ਮਰ ਜਾਂਦੇ ਇਸ ਪਾਰੋਂ ਕੌਣ ਕਿਸੇ ਨੂੰ ਬਚਾ ਸਕਦਾ ਦਾਰੂ ਬੂਟੀਆਂ ਲੱਖ ਇਲਾਜ ਕਰ ਲੈ ਜਿੰਦ ਨਹੀਂ ਹਕੀਮ ਤੋਂ ਫੜੀ ਰਹਿਣੀ ਮੌਤ ਬਾਦ ਵਾਂਗਰ ਤੈਨੂੰ ਚਪਟ ਮਾਰੂ ਜਿੰਦ ਵਾਂਗ ਬਟੇਰਨੀ ਡੜੀ ਰਹਿਣੀ ਤੁਹਾਨੂੰ ਕੀ ਪਤਾ ਜਿਹੜੇ ਸ਼ਿਕਾਰੀ ਲੋਕ ਸੀ ਜਾਣਦੇ ਬਟੇਰਾ ਲੁਕਿਆ ਹੁੰਦਾ ਸੀ ਚਟਾਲੇ ਜਦ ਫਸਲਾਂ ਐਂ ਦੜਿਆ ਬਾਦ ਉੱਤੋਂ ਚਪਟਾ ਮਾਰਦਾ ਸੀ ਫੜ ਕੇ ਲੈ ਜਾਣਾ ਕਹਿੰਦਾ ਤੂੰ ਆਖਿਆ ਮੈਂ ਦੜਿਆ ਰਹਿਣਾ ਹੈ ਲੁਕਿਆ ਰਹਿਣਾ ਮੈਨੂੰ ਕਾਬੂ ਬਾਦ ਮੌਤ ਬਾਦ ਵਾਂਗਰ ਤੈਨੂੰ ਚਪਟ ਮਾਰੂ ਜਿੰਦ ਵਾਂਗ ਬਟੇਰਨੀ ਡੜੀ ਰਹਿਣੀ ਅਤੇ ਮਿੰਟ ਥੋੜ੍ਹੇ ਹੀ ਲੱਗਣੇ ਲੱਗੇ 15 ਮਿੰਟ ਨਾਲ ਦਇਆ ਸਿੰਘ ਆ ਪਾਣੀ ਵਿੱਚ ਪਤਾਸ਼ਿਆਂ ਖੁਰਦੇ ਅਸੀਂ ਕੋਲ ਹੀ ਬੈਠੇ ਸੀ ਭੈਣਾ ਭਰਾ ਹੈਂ ਡੇਢ ਦਿਨ ਹੋ ਗਿਆ ਸੀ ਕੌਣ ਰੋਕ ਸਕਿਆ ਉਸੇ ਸੂਰਤ ਜਿਹੜੀ ਸੀ ਵਾਕਿਆ ਸਾਹਮਣੇ ਆਈ ਪਹਿਲਾਂ ਐਵੇਂ ਆਉਂਦਾ ਫਲੋ ਰਾਜਾ ਬਲਗਾ ਤਿਲ ਹੁਕਮ ਹੁਲਕੂ ਮਨ ਤੁਮਹੀਨ ਆਏ ਦਿਨ ਤਨ ਦੁਰੂਨ ਜਦੋਂ ਜਾਨ ਸੰਗ 'ਚ ਆਉਂਦੀ ਹੈ ਤਾਂ ਤੁਸੀਂ ਕੋਲ ਬੈਠੇ ਹੀ ਹੁੰਦੇ ਜੀ ਔਰ ਦੇਖ ਰਹੇ ਹੁੰਦੇ ਜੇ ਇੰਨੀ ਬੇਬਸੀ ਹੁੰਦੀ ਹੈ ਫਲੋ ਲਾ ਤਰਜੇ ਹੁਣ ਆਨਕੁਨ ਤੁਮ ਸਾਦਕੀਨ ਜੇ ਤੁਸੀਂ ਸਮਝਦੇ ਜੇ ਕੋਈ ਹਕੂਮਤ ਨਹੀਂ ਕਿਸੇ ਦਾ ਇਕਤਦਾਰ ਰਾਜ ਨਹੀਂ ਤਾਂ ਮੋੜ ਲਿਆ ਕਰੋ ਜਾਣ ਫਿਰ ਤੁਹਾਡੇ ਵੇਖਦਿਆਂ ਫਰਿਸ਼ਤਾ ਕੱਢਦਾ ਤੁਸੀਂ ਬੇਬਸ ਹੋ ਕੇ ਰਹਿ ਜਾਣੇ ਆਂਸੂ ਮਾਉਣ ਤੋਂ ਸਵਾਦ ਰੋਣ ਤੋਂ ਤੁਹਾਡੇ ਪਹਿਲੇ ਕੀ ਹੁੰਦਾ ਕੁਛ ਵੀ ਨਹੀਂ ਹੁੰਦਾ ਹਜ਼ਰਤ ਅਬੂ ਬਕਰ ਜੀ ਨੂੰ ਸਵੇਰੇ ਵੇਖ ਕੇ ਵੀ ਅੱਲਾ ਦੇ ਰਸੂਲ ਅਲੈਹਿ ਸਲਾਮ ਦੀ ਹਾਲਤ ਚੰਗੀ ਹੈ ਸੁਣਾ ਚਲੇਗਾ ਮਦੀਨੇ ਮੀਲ ਸੀ ਉੱਥੇ ਬਿਜਲੀ ਦਾ ਮਕਾਨ ਸੀ ਜਬ ਉਹਨੂੰ ਹਾਰਸਾ ਆਖਿਆ ਯਾਰ ਰਸੂਲਾ ਤੁਹਾਨੂੰ ਖੈਰ ਹੈ ਮੈਂ ਵੇਖਾਵਾਂ ਫਰਮਾ ਜਾ ਪਿੱਛੋਂ ਹੀ ਹਜ਼ੂਰ ਅਲੈਹਿ ਸਲਾਮ ਫੌਤ ਹੋ ਖਬਰ ਮਿਲੀ ਅਤੇ ਆਇਆ ਸਿੱਧੇ ਅੰਦਰ ਗਏ ਹਜ਼ਰਤ ਐਸ਼ਾ ਰਜ਼ੀ ਦੇ ਕਮਰੇ 'ਚ ਕੱਪੜਾ ਹਟਾਇਆ ਵੇਖਿਆ ਅਤੇ ਹਜ਼ੂਰ ਦੁਨੀਆ ਤੋਂ ਛੱਡ ਕੇ ਚਲੇ ਗਿਆ ਮੱਥੇ ਨੂੰ ਬੋਸਾ ਦਿੱਤਾ ਅਤੇ ਰੋ ਪੈ ਅਤੇ ਕਹਿਣ ਲੱਗੇ ਅੱਲਾ ਦੇ ਰਸੂਲ ਤੂੰ ਤਾਂ ਦੁਨੀਆ ਤੋਂ ਛੱਡ ਚਲਾ ਗਿਆ ਔਰ ਤੇਰੇ 'ਤੇ ਅੱਲਾ ਨੇ ਕਈ ਮੌਤਾਂ ਦੀ ਨਹੀਂ ਵਾਰਤ ਕਰਨੀਆਂ ਜਿਹੜੀ ਇੱਕ ਆਉਣੀ ਸੀ ਆ ਚੁੱਕ ਰੋਂਦੇ ਹੀ ਰਹਿ ਗਏ ਇਸ ਤੋਂ ਇਹ ਸਿਵਾਏ ਰੋਣ ਦੇ ਬੰਦਿਆਂ ਦੇ ਪੱਲੇ ਫਿਰ ਕੀ ਹੁੰਦਾ ਵੀ ਥੋੜ੍ਹੀ ਦੇਰ ਗਮ ਕਰ ਲੈਣ ਉਹ ਵੀ ਆਹਿਸਤਾ ਆਹਿਸਤਾ ਹਟ ਜਾਂਦਾ ਅੱਲਾ ਤਾਲਾ ਸਬਰ ਦਿੰਦਾ ਤਾਂ ਗਨੀਮਤ ਜਾਣਨਾ ਕਿ ਜਿਹੜਾ ਵਕਤ ਮਿਲਿਆ ਇਹਨੂੰ ਵਰਤ ਲਓ ਇਹਦੇ 'ਚ ਕੁਛ ਕੰਮ ਕਰ ਲਓ ਜਿਹੜਾ ਤੁਹਾਡੇ ਕੰਮ ਆਵੇ ਵਰਨਾ ਇਹ ਸਾਰਾ ਇੱਥੇ ਧਰਿਆ ਰਹਿ ਜਾਣਾ ਨਾ ਵਰਨਾ ਹੁਣ ਲਗਾ ਰਹੇ ਸੂਨ ਅੱਲਾ ਦਾ ਜਿਹੜੀਆਂ ਜ਼ਮੀਨਾਂ ਬੰਗਲੇ ਕੋਠੀਆਂ ਮਿੱਲਾਂ ਕੌਣ ਵਾਰਸ ਹੈ ਅਸਾਂ ਹੀ ਵਾਰਸ ਰਹਿ ਜਾਣਾ ਤੁਸੀਂ ਸਾਰਿਆਂ ਚੱਲਦਾ ਹੋਣਾ ਮੇਰੀ ਹੈਗੀ ਹੈ ਮੈਂ ਹੀ ਮਾਲਕ ਰਹਿ ਜਾਣਾ ਦੇ ਦਿਓ ਮੇਰੇ ਰਸਤੇ ਕੁਛ ਫਾਇਦਾ ਹੋਊਗਾ ਲੱਭ ਜਾਊਗਾ ਇਸ ਤੋਂ ਅੱਲਾ ਦੇ ਰਸੂਲ ਅਲੈਹਿ ਸਲਾਮ ਫਰਮਾਉਂਦੇ ਸੀ ਤੁਸੀਂ ਲੋਕੋ ਯਕੀਨ ਜਾਣੋ ਕਿ ਤੁਹਾਡਾ ਸਦਕਾ ਔਰ ਖੈਰਾਤ ਦਿਨ ਕਿਆਮਤ ਦੇ ਤੁਹਾਡੇ ਸਿਰਾਂ 'ਤੇ ਸਾਇਆ ਕਰੂਗਾ ਇਸ ਤੋਂ ਸਹਾਬੀ ਔਰ ਤਾਵੀ ਲੋਕ ਜੁਮੇ ਦੀ ਨਮਾਜ਼ ਨੂੰ ਆਉਂਦੇ ਸੀ ਕਿਸੇ ਨੂੰ ਹੋਰ ਪੈਸੇ ਨਾ ਉਹਦੇ ਲੱਭਣੇ ਅਤੇ ਰੋਟੀ ਜੇਬ 'ਚ ਪਾ ਕੇ ਲੈ ਆਉਣੀ ਕਿਸੇ ਰਾਹ 'ਚ ਗਰੀਬ ਨੇ ਟੱਕਰਿਆ ਉਹਨੂੰ ਰੋਟੀ ਦੇ ਦੇਣੀ ਕਿਆ ਇਹ ਸਦਕਾ ਉਸ ਦਿਨ ਸਾਇਆ ਕਰੂ ਇੱਕ ਦੇ ਬਾਰੇ ਤਾਬੀ ਦੇ ਇਮਾਮ ਅਹਿਮਦ ਲਿਖਦੇ ਉਸ ਦਿਨ ਕੱਖ ਵੀ ਨਾ ਲੱਭਾ ਅਤੇ ਉਹਨੇ ਪਿਆਜ਼ ਹੀ ਪਾ ਲਿਆ ਜੇ ਕਿਸੇ ਨੇ ਆਖਿਆ ਇਹ ਕਹਦਾ ਸਦਕਾ ਉਹਨੇ ਆਖਿਆ ਯਾਰ ਜੀ ਗਰੀਬ ਆਦਮੀ ਆਪਣੀ ਹਾਂਡੀ 'ਚ ਪਾ ਲੂਗਾ ਕੀ ਪਤਾ ਇਹ ਕੰਮ ਦੇ ਦੇ ਜਿੱਦਣ ਅੱਲਾ ਆਪਣੇ ਤਖਤੇ ਅਦਾਲਤ 'ਤੇ ਬਹੂਗਾ ਗਰੀਬ ਖੜ੍ਹੇ ਹੋਣਗੇ ਇਹ ਦੌਲਤਮੰਦ ਲੋਕ ਵੀ ਖੜ੍ਹੇ ਹੋਣਗੇ ਅੱਲਾ ਤਾਲਾ ਉਸੇ ਕਹੂਗਾ ਇਹਨਾਂ ਅਮੀਰਾਂ ਨੂੰ ਜਿਨ੍ਹਾਂ ਹੁਣੇ ਹੀ ਸਮਝਿਆ ਵੀ ਇਹ ਅੱਲਾ ਦੀ ਨਜ਼ਰ 'ਚ ਰੱਦੇ ਲੋਕ ਆ ਇਹਨਾਂ ਨੂੰ ਅਗਰ ਨਹੀਂ ਕਾਰਖਾਨੇ ਮਿਲੇ ਜਾਂ ਕਾਰਾਂ ਨਹੀਂ ਮਿਲੀਆਂ ਤਾਂ ਕੋਈ ਬੁਰੇ ਹੀ ਹੈ ਨਾ ਅਸੀਂ ਕੋਈ ਰੱਬ ਦੇ ਲਾਡਲਿਆਂ 'ਤੇ ਮਿਲੇ ਬੇਵਕੂਫ ਸਮਝਿਆ ਨਾ ਵੀ ਸਾਡਾ ਤਾਂ ਇਮਤਿਹਾਨ ਹੋ ਰਿਹਾ ਉਸ ਵੇਲੇ ਅੱਲਾ ਤਾਲਾ ਫਰਮਾਓ ਇੰਜੀਲ ਸ਼ਰੀਫ 'ਚ ਆ ਅੱਲਾ ਦੇ ਰਸੂਲ ਵੀ ਫਰਮਾਇਆ ਕਿੱਡੀ ਵੱਡੀ ਗੱਲ ਆ ਫਰਮਾਇਆ ਉਹ ਗਰੀਬਾਂ ਦੇ ਹੱਥ ਨੂੰ ਤੂੰ ਪਹਿਚਾਣਨਾ ਇਸ ਪਰਦੇ 'ਚ ਕੌਣ ਮੰਗ ਰਿਹਾ ਤੇਰੇ ਕੋਲ ਇਹ ਮੰਗਣ ਕੌਣ ਆਇਆ ਇਹ ਗਰੀਬ ਆਇਆ ਇਹਨੂੰ ਰੱਬ ਨਹੀਂ ਸੀ ਬਣਾ ਸਕਦਾ ਤੇਰੇ ਵਰਗਾ ਤੈਨੂੰ ਨਹੀਂ ਸੀ ਗਲੀਆਂ 'ਚ ਫਿਰਾ ਸਕਦਾ ਤੂੰ ਅਕਲ ਕਰ ਕਿ ਰੱਬ ਇਸ ਪਰਦੇ 'ਚ ਆਇਆ ਉਹ ਆਪ ਤੇਰਾ ਹੌਸਲਾ ਵੇਖਣ ਆਇਆ ਔਰ ਕੁਰਾਨ ਮਜੀਦ ਜਦੋਂ ਅੱਲਾ ਨੇ ਪੜ੍ਹਿਆ ਅੱਲਾ ਦੇ ਰਸਤੇ 'ਚ ਗੰਦੀ ਸ਼ਾਇਦ ਦੇਣ ਦਾ ਇਰਾਦਾ ਵੀ ਨਾ ਕਰੀ ਦੇਣੀ ਤਾਂ ਗੁਜ਼ਾਰੀ ਨਾ ਜਿਹਨੂੰ ਨਕੰਮੀ ਸਮਝਣਾ ਉਹ ਦਿਲ 'ਚ ਵੀ ਨਾ ਸੋਚੀ ਅਨ ਅੱਲਾ ਗਨੀ ਹਲੀਮ ਤੈਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਤੈਨੂੰ ਆਉਂਦਾ ਦੇ ਗਰੀਬਾਂ ਨੂੰ
ਉਹ ਬੜਾ ਗਨੀ ਆ, ਉਹਦੇ ਖਜ਼ਾਨੇ ਭਰੇ, ਆਪ ਵੀ ਦੇ ਸਕਦਾ। ਅਤੇ ਹਲੀਮ ਜਿਹੜਾ ਤੁਸੀਂ ਇਹ ਗੁਸਤਾਖੀ ਕਰਦੇ ਜੇ ਨਾ, ਗਰੀਬ ਆਇਆ ਉਹਨੂੰ ਖਾਲੀ ਮੋੜਤਾ, ਲੈ ਟੇਸ ਜਾ ਪਿਓ, ਉਹਨੇ ਆਖਿਆ ਸੀ ਅੱਲਾਹ ਦੇ ਨਾਂ 'ਚ ਦੇ, ਤੇਰੇ ਕੋਈ ਬੈਂਕ ਦਾ ਚੈੱਕ ਲੈ ਕੇ ਆਉਂਦਾ ਤੂੰ ਉਹਨੂੰ ਰੱਦ ਕਰਨਾ, ਹੁਣ ਚੈੱਕ ਨੂੰ ਮੰਨਦੇ ਜੇ ਕਿ ਵਾਕਈ ਭਾਈ ਜੇ ਤੇ ਮਾਲ ਆ, ਉਹਨੇ ਦੱਸੇ ਚੀਚੇ, ਉਹ ਅੱਲਾਹ ਆਉਂਦਾ ਆਖਿਆ ਉਹਨੇ ਕਿ ਅੱਲਾਹ ਆਉਂਦਾ ਜੀ ਮੇਰੀ ਗਰੀਬੀ ਮਦਦ ਕਰ, ਅਤੇ ਤੂੰ ਅੱਲਾਹ ਦਾ ਨਾਂ ਨਾ ਮੰਨਿਆ। ਅੱਲਾਹ ਫਰਮਾਉਂਦਾ ਹਲੀਮ, ਉਸੇ ਰੱਬ ਦਾ ਹੌਸਲਾ ਅਤੇ ਦਰ ਗੁਜ਼ਰਿਆ ਵੀ ਤੈਨੂੰ ਜ਼ਮੀਨ 'ਚ ਨਹੀਂ ਦਸਾਇਆ ਨਹੀਂ, ਤਾਂ ਇੱਥੇ ਕੁਰਸੀ ਸਣੇ ਤੈਨੂੰ ਥੱਲੇ ਕਰ ਦਿੰਦਾ, ਵੀ ਤੂੰ ਮੇਰੇ ਨਾਂ ਦਾ ਅਮਲ ਪਾਇਆ, ਜੋ ਗਰੀਬ ਆਉਂਦਾ ਅੱਲਾਹ ਦੇ ਨਾਂ 'ਚ ਜੇ। ਅਤੇ ਹਜ਼ੂਰ ਅਲੈਹਿ ਸਲਾਮ ਫਰਮਾਉਂਦੇ ਗਰੀਬ ਜਿਹੜੇ ਅੱਲਾਹ ਉਸ ਦਿਨ ਕਹੂਗਾ ਵੀ ਮੈਂ ਭੁੱਖਾ ਹੋਇਆ ਅਤੇ ਤੁਹਾਡੇ ਕੋਲ ਖਾਣਾ ਮੰਗਿਆ ਅਤੇ ਤੁਸੀਂ ਮੈਨੂੰ ਨਹੀਂ ਦਿੱਤਾ। ਅੰਦਾਜ਼ਾ ਕਰੋ ਕਿੱਡੀ ਦਰਜੇ ਦੇ ਮਾਲਕ ਆ ਗਰੀਬ ਲੋਕ। ਲੋਕਾਂ ਨੇ ਆਖਿਆ ਯਾਰ ਅੱਲਾਹ ਤੂੰ ਤਾਂ ਸਾਰੇ ਜਹਾਨ ਨੂੰ ਖਵਾਉਣਾ, ਤੂੰ ਕਦੋਂ ਗਰੀਬ ਹੋਇਆ? ਆਖਿਆ ਹਾਂ ਗਰੀਬ ਆਦਮੀ ਤੇਰੇ ਇਲਾਕੇ 'ਚ ਭੁੱਖਾ ਹੋਇਆ ਅਤੇ ਤੇਰੇ ਕੋਲੋਂ ਮੰਗਿਆ ਅਤੇ ਤੂੰ ਉਹਨੂੰ ਨਹੀਂ ਦਿੱਤਾ, ਹਾਲਾਂਕਿ ਤੂੰ ਉਹਨੂੰ ਦਿੰਦਾ ਅਤੇ ਅੱਜ ਮੇਰੇ ਕੋਲ ਪਾਉਂਦਾ, ਉਹ ਮੇਰੇ ਹੱਥ 'ਤੇ ਰੱਖਣਾ ਸੀ, ਤੂੰ ਨਹੀਂ ਦਿੱਤਾ। ਮੈਂ ਪਿਆਸਾ ਹੋਇਆ ਤੇਰੇ ਕੋਲ ਪਾਣੀ ਮੰਗਿਆ, ਤੂੰ ਪਾਣੀ ਨਹੀਂ ਮੈਨੂੰ ਪਿਲਾਇਆ। ਕਹਿਣ ਕਹਾ ਅੱਲਾਹ ਤੂੰ ਕਦੋਂ ਪਿਆਸਾ ਫਰਮਾਇਆ? ਹਾਂ ਕਿਸੇ ਗਰੀਬ ਆਦਮੀ ਨੇ ਤੈਨੂੰ ਪਾਣੀ ਮੰਗਿਆ, ਤੂੰ ਫੋਕਾ ਗਿਲਾਸ ਪਾਣੀ ਦਾ ਨਹੀਂ ਦਿੱਤਾ। ਤਾਂ ਫਿਰ ਕਿਹਾ ਕਿ ਮੈਂ ਬਿਮਾਰ ਹੋਇਆ, ਤੂੰ ਮੇਰੀ ਖਬਰ ਲਈ ਨਹੀਂ ਆਇਆ। ਕਹਿਣ ਕਹਾ ਅੱਲਾਹ ਤੂੰ ਲੋਕਾਂ ਨੂੰ ਸ਼ਿਫਾ ਦੇਣਾ, ਤੂੰ ਕਦੋਂ ਬਿਮਾਰ ਹੋਇਆ? ਫਰਮਾਇਆ ਅਮੀਰ ਆਦਮੀ ਦੇ ਕੁੱਤੇ ਮਰ ਜਾਣ 'ਤੇ ਤੁਸੀਂ ਅਫਸੋਸ ਲਈ ਗਏ, ਅਤੇ ਗਰੀਬ ਮਰਦਾ ਰਿਹਾ ਔਰ ਉਹਦੇ ਇਲਾਜ ਵਾਸਤੇ ਕੁਛ ਨਾ ਕੀਤਾ। ਉਹਦਾ ਬੜੇ ਬੜੇ ਅਜ਼ੀਜ਼ ਮਰ ਗਿਆ ਅਤੇ ਤੂੰ ਖਬਰ ਨੂੰ ਨਾ ਗਿਆ, ਅੱਜ ਤੂੰ ਜੇ ਉਹਨਾਂ ਦੀ ਖਬਰ ਲੈਂਦਾ ਤਾਂ ਮੇਰੇ ਕੋਲ ਉਹਦਾ ਸਵਾਬ ਪਾਉਂਦਾ, ਹੁਣ ਤੁਹਾਡਾ ਸਵਾਇਆ ਦੇ ਵੀ ਤੁਹਾਡਾ ਜਹਨਮ 'ਤੇ ਮੈਨੂੰ ਤੁਹਾਨੂੰ ਠੋਸਾ, ਹੋਰ ਕੋਈ ਜਾਣਾ। ਇਸ ਤੋਂ ਈਸਾ ਦਾ ਸਲਾਮ ਫਰਮਾਉਂਦੇ ਕਿ ਇੱਕ ਲਾਜ਼ਰ ਨਾਮੀ ਸ਼ਖਸ ਸੀ, ਇੰਨਾ ਗਰੀਬ ਕੋੜ ਸੀ ਉਹਨੂੰ, ਜ਼ਖਮ ਉਹਦੇ ਕੁੱਤੇ ਚੱਟਦੇ ਸੀ, ਪੀਪ ਲਹੂ ਵਗਦਾ ਰਹਿੰਦਾ ਸੀ, ਰੱਬ ਵੀ ਜਰਬਨ ਧਿਆਨ ਸੀ, ਅਤੇ ਅਮੀਰ ਆਦਮੀ ਸੀ ਜਿਹਦੀ ਮੇਜ਼ ਦੇ ਕੋਲੋਂ ਪਿਆ ਰਹਿੰਦਾ ਸੀ, ਕੁੱਤੇ ਆ ਕੇ ਉਹਨੂੰ ਚੱਟਦੇ ਸੀ, ਇਹ ਖਾਣੇ ਖਾਂਦਾ ਰਿਹਾ ਬੜੇ ਬੜੇ ਉਮਦਾ, ਅਤੇ ਉਹ ਵੇਖਦਾ ਰਿਹਾ ਵੇਖ ਲੁਕਮਾ ਹੀ ਸਿੱਟੇ, ਇਸ ਨਹੀਂ ਦਿੱਤਾ। ਫਰਮਾਇਆ ਮਰ ਗਿਆ ਅਤੇ ਅੱਲਾਹ ਤਾਲਾ ਨੇ ਉਹਨੂੰ ਇਬਰਾਹੀਮ ਅਲੈਹਿਸ ਸਲਾਮ ਕੋ ਪਹੁੰਚਾ ਦਿੱਤਾ ਜੰਨਤ 'ਚ, ਅਤੇ ਸਾਰੇ ਦੁੱਖ ਉਹਦੇ ਹਟਾ ਦਿੱਤੇ, ਅਤੇ ਅਮੀਰ ਆਦਮੀ ਜਹਨਮ ਸਿਰ ਦਿੱਤਾ, ਅਤੇ ਹੁਣ ਵਹਿੰਦਾ ਉਸ ਲਾਦਰ ਨੂੰ, ਅਤੇ ਉਹਨੂੰ ਆਉਂਦਾ ਤੂੰ ਮੈਨੂੰ ਕੋਈ ਪਾਣੀ ਦਾ ਛਿੱਟਾ ਦੇ, ਕੋਈ ਟੁਕੜਾ ਹੀ ਮੇਰੇ ਵੱਲ ਸਿੱਟ। ਉਹਨੇ ਆਖਿਆ ਤੂੰ ਉਹ ਜ਼ਮਾਨਾ ਯਾਦ ਕਰ ਜਦੋਂ ਤੇਰੇ ਖਾਣੇ ਖਾਂਦਾ ਸੀ ਤਰ੍ਹਾਂ ਤਰ੍ਹਾਂ, ਅਤੇ ਮੇਰੇ ਜ਼ਖਮ ਕੁੱਤੇ ਚੱਟਦੇ ਸੀ, ਅਤੇ ਮੈਂ ਤਰਸਦੀ ਅੱਖਾਂ ਨਾਲ ਵੇਖਦਾ ਰਿਹਾ, ਅਤੇ ਮੈਨੂੰ ਇਹ ਕੋਈ ਲੁਕਮਾ ਦੇ ਤੂੰ ਨਹੀਂ ਦਿੱਤਾ। ਪੁਰਾਣੇ ਪਾਕ ਸੂਰਾ ਰਾਸ ਕਿਹਾ ਕਿ ਮੈਂ ਤਾਂ ਅੱਜ ਜੰਨਤ ਦੀਆਂ ਨਿਯਮਤਾਂ ਕਾਫਰਾਂ 'ਤੇ ਹਰਾਮ ਕਰਤੀ, ਤੁਹਾਨੂੰ ਹੁਣ ਉਹ ਕਿੱਦਾਂ ਦੇਣ? ਤੁਸੀਂ ਉਦੋਂ ਮਜ਼ੇ ਕਰ ਲੈ, ਉਦੋਂ ਨਾ ਸੋਚਿਆ ਵੀ ਇਹ ਤਾਂ 4 ਦਿਨ ਦੀ ਗੱਲ, ਅਸੀਂ ਇਹ ਖੁਦਾ ਦੇ ਨਾਂ 'ਤੇ ਦੇ ਦਈਏ ਜਿਹਨੇ ਸਭ ਕੁਝ ਦਿੱਤਾ, ਅਤੇ ਸਾਰਾ ਕੁਛ ਪਾ ਲੈਂਦੀ, ਕੋਈ ਤਿਆਰ ਨਹੀਂ ਕੀਤਾ, ਹੁਣ ਤੁਹਾਨੂੰ ਕੁਛ ਨਹੀਂ ਲੱਭਣਾ, ਹੁਣ ਜਹਨਮ 'ਚ ਹੀ ਸਰਦੇ ਰਹੋਗੇ ਅਤੇ ਇੱਥੇ ਹੀ ਕੋਲਾ ਹੁੰਦੇ ਰਹੋਗੇ, ਤੁਹਾਡੇ ਲਈ ਕੋਈ ਸਵਾਬ ਨਹੀਂ ਹੈ। ਖੁਦਾ ਦੇ ਹਨ ਤਾਂ ਜਦ ਉਹਨਾਂ ਲੋਕਾਂ ਦਾ ਜਿਹੜੇ ਜੋ ਮਿਲਿਆ ਹੈ, ਇਹਨੂੰ ਸਮਝਣ ਵੀ ਇਹ ਥੋੜ੍ਹੇ ਦਿਨਾਂ ਲਈ ਹੈ, ਖੁਸ਼ ਜਾਣਾ, ਕਿਸੇ ਚੱਜ ਦੇ ਕੰਮ 'ਤੇ ਕਰ ਲਈਏ, ਚੱਜ ਦੇ ਕੰਮ ਸਾਰੇ ਹੀ ਹੈ, ਕੋਈ ਜ਼ਰੂਰੀ ਨਹੀਂ ਗਰੀਬ ਨੂੰ ਦਿੱਤਾ, ਕੋਈ ਦੀਨ ਦਾ ਕੰਮ ਕਰੋ, ਕੋਈ ਹੱਜ ਉਮਰਾ ਕਰੋ, ਕੋਈ ਹੋਰ ਦੀਨੀ ਕੰਮ ਹੋ ਰਿਹਾ ਉੱਥੇ ਕਰੋ, ਜਿਹਨਾਂ ਕੰਮਾਂ 'ਚ ਅੱਲਾਹ ਰਾਜ਼ੀ ਹੁੰਦਾ ਖੁਸ਼ ਹੁੰਦਾ। ਜਿਹੜੇ ਕੰਮ ਨਹੀਂ ਅੱਲਾਹ ਨੂੰ ਪਸੰਦ, ਲਾਈਟਿੰਗ ਹੀ ਲੱਖਾਂ ਰੁਪਇਆ ਲੱਗ ਗਿਆ ਜੀ, ਬੱਚੇ ਦੀ ਸ਼ਾਦੀ ਹੋ ਰਹੀ ਹੈ, ਇਹ ਮਹਿੰਦੀ 'ਤੇ ਚੱਲ ਰਹੀਆਂ ਲੜਕੀਆਂ ਨੰਗੇ ਸਿਰ 'ਚ ਨੱਚਦੀਆਂ ਗਾਉਂਦੀਆਂ, ਲੱਖਾਂ ਰੁਪਇਆ ਜ਼ਾਇਆ। ਇਹ ਹੁਣ ਕੱਲ੍ਹ ਅਖਬਾਰ ਪੜ੍ਹਿਆ 90 ਲੱਖ ਇੱਕ ਮਹਿਫਲ 'ਤੇ ਜ਼ਾਇਆ ਕੀਤਾ, ਸ਼ਰਾਬ ਚੱਲੀ ਬੜੀ, ਅਫਸਰ ਵੀ ਵਿੱਚ ਹੀ ਸੀ, ਉਸ ਜਗ੍ਹਾ 'ਤੇ ਨਾਜ਼ਮ ਵੀ ਵਿੱਚ ਸੀ, ਡਾਂਸ ਕਰ ਰਹੀ ਸੀ ਰੱਕਾਸਾ, ਦੂਜੇ ਜਿਹੜੇ ਸੀ ਉਹਨਾਂ ਕੁਲਾਨ ਸ਼ਿਰਕੋਫਾਂ 'ਤੇ ਨਸ਼ੇ 'ਚ ਬੇਹੋਸ਼ ਸੀ, ਉਹ ਸਟੇਜ ਵੱਲ ਨੂੰ ਦੌੜ ਪਏ, ਫਿਰ ਲੜਕੇ ਫਿਰ ਉਹ ਚੀਖਾਂ ਮਾਰਦੀ ਦੌੜੀ, ਅਤੇ ਅਫਸਰ ਵੀ ਭੱਜ ਗਏ, ਅਤੇ ਕੋਈ 90 ਲੱਖ ਇੱਕ ਮਹਿਫਲ 'ਤੇ ਜ਼ਾਇਆ ਕੀਤਾ, ਐਸੇ ਬਦਮਾਸ਼ ਇਕੱਠੇ ਹੋਏ, 90 ਲੱਖ ਇੱਕ ਮਹਿਫਲ 'ਤੇ ਜ਼ਾਇਆ ਕੀਤਾ, ਐਸੇ ਬਦਮਾਸ਼ ਇਕੱਠੇ ਹੋਏ, ਮੁਲਕ ਮਰਨ ਡਿਆ, ਉਹਨਾਂ ਨੂੰ ਆਉਣਾ ਨਹੀਂ ਇਹਨਾਂ ਨੇ ਦੇਣਾ, ਗਰੀਬ ਜਿਹੜੇ ਆ ਉਹਨਾਂ ਵਿਚਾਰਿਆਂ ਨੇ ਕਰਜ਼ ਲੈ ਲਿਆ ਅਤੇ ਉਹਨਾਂ ਦੇ ਮਾਲ ਕੁਰਕ ਕਰੋ, ਉਹਨਾਂ ਦੇ ਮਕਾਨ ਜਿਹੜੇ ਪਲੱਜ ਹੋਏ, ਅਤੇ ਅਮੀਰ ਜਿਹੜੇ ਅਰਬਾਂ ਖਰਬਾਂ ਅਖਬਾਰ ਪੜ੍ਹ ਲਓ, ਮਾਫ਼ ਕਰਤੇ ਗਿਆ ਕਰਜ਼ੇ, ਉਹ ਕਿਸ ਨੇ ਕੀ ਕਰਦੇ ਤੁਸੀਂ? ਐਡੇ ਐਡੇ ਫਿੱਟਿਆਂ ਨੂੰ ਮਾਫ਼ੀਆਂ ਦਿੰਦੇ ਅਤੇ ਗਰੀਬਾਂ ਦੇ ਵਰੰਟ ਜਾਰੀ ਕਰਦੇ, ਅਤੇ ਇਹੋ ਜਿਹਾ ਜ਼ਾਲਮਾਂ ਦਾ ਅੰਜਾਮ ਖੁਦਾ ਦੇ ਜਹਨਮ ਨਾਲ, ਐਸਾ ਫੀ ਜਹਨਮ ਮਸਲ ਤੱਕ ਬੜੀ, ਅੱਲਾਹ ਆਉਂਦਾ ਇਹੋ ਜਿਹਾ ਆਕੜਖਾਨਾ ਦਾ ਟਿਕਾਣਾ ਦੋਜ਼ਖ ਨਾਲ ਬਣਾਵਾਂ ਅਤੇ ਹੋਰ ਕੀ ਕਰਾਂ, ਉੱਥੇ ਨਾ ਫੂਕਾਂ ਇਹਨਾਂ ਨੂੰ ਗੰਦੇ ਮਾਲ ਨੂੰ, ਹੋਰ ਇਹਨਾਂ ਦਾ ਟਿਕਾਣਾ ਕੀ ਹੈ? ਜੰਨਤ ਉਹਨਾਂ ਲੋਕਾਂ ਦਾ ਟਿਕਾਣਾ, ਤਿਬ ਤੁਮ ਫਤ ਖਦੂਆ ਖਾਲਦੀਨ, ਫਰਿਸ਼ਤੇ ਖੜ੍ਹੇ ਹੋਣਗੇ, ਕਹਿਣਗੇ ਸਲਾਮ ਅਲੈਕੁਮ, ਸਲਾਮ ਹੋਵੇ ਤੁਹਾਡੇ 'ਤੇ ਇਸਤਿਕਬਾਲ, ਤਿਬ ਤੁਮ ਤੁਸੀਂ ਬੜੇ ਪਾਕ ਸਾਫ਼ ਦੁਨੀਆ 'ਚ ਰਹਿ, ਫਤ ਖਲੂਹਾ ਜਾਓ, ਜੰਨਤ ਦਾਖਲ ਹੋ ਜਾਓ, ਖਾਲਦੀਨ ਸਦਾ ਹਮੇਸ਼ਾ ਰਹੋ, ਤੋ ਜੰਨਤ ਹਾਸਲ ਕਰਨ ਦੀ ਕੋਸ਼ਿਸ਼ ਕਰੋ, ਰੱਬ ਨੂੰ ਰਾਜ਼ੀ ਕਰੋ, ਵਕਤ ਮੁੱਕਣ ਦਾ ਕੋਈ ਪਤਾ ਨਹੀਂ। ਹੈਂ ਕੈਸੀ ਬਾਤ ਤੁਹਾਨੂੰ ਅੱਗੇ ਵੀ ਸ਼ਾਇਦ ਕਈ ਵਾਰੀ ਸੁਣਾਈ, ਬਿਆਨ ਮੈਂ ਦੀਨ ਤਕਰੀਰ ਕਰ ਰਿਹਾ ਸੀ, ਦੁਨੀਆ ਮਸਤੀ
ਅੱਲਾਹ ਤਾਲਾ ਇਹ ਬਿਆਨ ਦੀ ਵੀ ਤੋਫੀਕ ਕਿਸੇ ਕਿਸੇ ਨੂੰ ਦਿੰਦਾ, ਹਰ ਕਿਸੇ ਨਸੀਬ ਨਹੀਂ ਹੁੰਦੀ। ਐਸੀ ਗੱਲ ਕਰਨੀ ਦਿਲਾਂ 'ਚ ਉਤਰਦੇ ਫਸਲ ਖਿਤਾਬ ਦਾਊਦ ਅਲੈਹਿ ਸਲਾਮ ਨੂੰ ਰੱਬ ਨੇ ਦਿੱਤਾ, ਕਰ ਰਿਹਾ ਮਜਮਾ ਸੁਣ ਰਿਹਾ, ਔਰ ਰੱਬ ਨੇ ਆਖਰ 'ਤੇ ਜ਼ਬਾਨੋਂ ਕਢਾਇਆ, ਕਹਿ ਕੇ ਕਰ ਗਿਆ ਅਤੇ ਖਬਰ ਆ ਗਈ ਮੌਲੀ ਸਾਹਿਬ ਤੇ ਫੌਤ ਹੋ ਗਏ। ਬੜੇ ਸ਼ੌਕ ਸੇ ਸੁਣ ਰਿਹਾ ਥਾ ਜ਼ਮਾਨਾ, ਹਮੀ ਸੋ ਗਏ ਦਾਸਤਾਂ ਕਹਿਤੇ ਕਹਿਤੇ। ਇਸ ਤੋਂ ਸੌਂ ਜਾਣਾ ਭਾਈ, ਮੈਂ ਵੀ ਕਿਸੇ ਦਿਨ ਤੁਹਾਡੇ 'ਚੋਂ ਵੀ ਕਈ ਨਹੀਂ ਹੋਣੇ, ਵਕਤ ਆ ਹੋਣੀ, ਕੁਛ ਕਰ ਲਓ। ਬਹਿ ਰਹੀ ਹੈ ਗੰਗਾ, ਤੋਲਾ ਹੱਥ, ਵਰਨਾ ਰੋਂਦੇ ਪਛਤਾਉਂਦੇ ਰਹਾਂਗੇ। ਫਿਰ ਅੱਲਾਹ ਨੇ ਨਾ ਦੁਬਾਰਾ ਦੁਨੀਆ 'ਚ ਭੇਜਣਾ ਨਾ ਮੌਕਾ ਮਿਲਣਾ। ਵਾਖਿਰ ਉਦਾਵਾਨ ਅਲਹਮਦੁਲਿਲਾਹ ਰੱਬਿਲ ਆਲਮੀਨ, ਵਸੱਲੱਲਾਹੁ ਤਾਲਾ ਅਲਾ ਖੈਰ ਖਲਕੀ ਸੈਯਦਨਾ ਮੁਹੰਮਦਿਨ ਵਅਲੀ ਸਾਹਬੇ ਅਜਮਈਨ। ਅਲਹਮਦੁਲਿਲਾਹ الحمد لله رب العالمين والصلاة والسلام على رسوله الكريم سيدنا ونبينا ومولانا محمد وعلى آله وصحبه أجمعين أما بعد بہت دیر تو اعلان میاں شریف بسم اللہ اے پکڑنا چلتا آیا اور میرے ذمے کر میں اپنے آپ نے اس بارے قصوروار سمجھتا ہوں ਕਿ ਉਹ ਬੱਚਾ ਜਿਹਦੀ ਖਬਰ ਮੈਨੂੰ ਲੈਣੀ ਚਾਹੀਦੀ ਸੀ ਮਗਰ ਨਾ ਲੈ ਸਕਿਆ, ਮੈਨੂੰ ਕਿਸੇ ਦੋਸਤ ਦੇ ਜ਼ਰੀਏ ਪਤਾ ਲੱਗਾ, ਅਤੇ ਉਹ ਤੇਰੇ ਦੋਸਤ ਦਾ ਬੱਚਾ ਤਾਂ ਜਿਹੜਾ ਉਹਦੇ ਕੋਲ ਤਾਂ ਖਾਣ ਨੂੰ ਵੀ ਕੁਛ ਨਹੀਂ ਰਿਹਾ ਕਈ ਮਹੀਨਿਆਂ ਤੋਂ ਆ ਰਿਹਾ ਤਾਂ, ਕਿਉਂਕਿ ਔਰਤਾਂ ਦਾ ਵਿੱਚ ਮਸਲਾ ਆ ਜਾਂਦਾ ਰਿਹਾ, ਮੈਂ ਐਲਾਨ ਕਰਦਾ ਰਿਹਾ, ਇਹ ਯਕੀਨ ਜਾਣੋ ਵੀ ਹੁਣ ਉਹਨੂੰ ਅਸੀਂ ਆਪਣੇ ਸਾਰੇ ਮਿਲ ਕੇ ਰੇਹੜੀ ਲਵਾ ਦਈਏ ਨਾ, ਉਹ ਗਰੀਬ ਇਸ ਹਾਲਤ 'ਚ ਡਿੱਗ ਗਿਆ ਵੀ ਰੇਹੜੀ ਲਾ ਕੇ ਆਪਣੇ ਬਾਲ ਬੱਚੇ ਦੀ ਰੋਟੀ ਕਮਾ ਸਕੇ, ਅਤੇ ਵੀ ਸਮਝੋ ਮੇਰੀ ਤੁਹਾਡੀ ਤਰਫੋਂ ਉਹਦੇ ਨਾਲ ਇੱਕ ਨੇਕੀ ਹੈ। 15,000 ਕਮ ਅਜ਼ ਕਮ ਉਹਨੇ ਆਖਿਆ ਹੋਵੇ, ਚਲੋ ਮੈਂ ਬੜਾ ਚੰਗਾ ਸੌਦਾ ਨਾ ਕਿ ਕੁਛ ਨਹੀਂ, ਫਕੀਰ ਮਾਲ ਆ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਦੇ ਦਿਓ, ਬੱਚਾ ਜਿਹੜਾ ਉਹ ਸ਼ੁਰੂ ਕਰ ਦੇ। ਯਕੀਨ ਜਾਣੋ ਉਹਦਾ ਬਾਪ ਮੇਰਾ ਭਰਾ ਸੀ, ਦੋਸਤ ਸੀ, ਆਦਮ ਸੀ, ਔਰ ਜਦੋਂ ਮੈਨੂੰ ਉਹਦੇ ਬਾਰੇ ਸਲਾਹ ਮਿਲੀ, ਉਸ ਨਹੀਂ ਆਖਿਆ, ਕਿਸੇ ਸਾਥੀ ਨੇ ਆ ਕੇ ਆਖਿਆ ਵੀ ਤੈਨੂੰ ਪਤਾ ਵੀ ਉਹਦਾ ਕੀ ਬਣਿਆ। ਇਸ ਬਾਰੋਂ ਮੈਂ ਬਿਲਕੁਲ ਪੂਰੇ ਦਿਲ ਨਾਲ ਤੁਹਾਨੂੰ ਆਉਣਾ ਵੀ ਤੁਸੀਂ ਅੱਜ ਦੇ ਦਿਨ ਮੇਰੇ 'ਤੇ ਨੇਕੀ ਕਰੋ ਅਤੇ ਮੇਰੇ ਉਸ ਦੋਸਤ ਦੀ ਕਬਰ ਨੂੰ ਠੰਡਿਆ ਕਰੋ, ਉਸ ਬੱਚੇ ਨੂੰ ਦੇ ਦਿਓ ਜਿਹਦੇ ਨਾਲ ਆਪਣਾ ਕਾਰੋਬਾਰ ਵਿਚਾਰਾ ਸ਼ੁਰੂ ਕਰ ਲਿਆ ਅਤੇ ਚਲੋ ਕੁਛ ਸ਼ਾਇਦ ਗਰੀਬਾਂ ਨੂੰ ਦੇਣ ਜੋਗਾ ਬਣ ਲਿਆ। ਹੁਣ ਉਹਦੀ ਹਾਲਤ ਕੋਈ ਨਹੀਂ, ਬਿਲਕੁਲ ਐਸਾ ਦਰਮਾਨਦਾਰ ਗਰੀਬ ਹੋ ਗਿਆ ਵੀ ਆਪਣੀ ਰੋਟੀ ਕਮਾਉਣ ਤੋਂ ਵੀ ਰਹਿ ਗਿਆ। ਅੱਜ ਦੇ ਦਿਨ ਤਾਂ 15 ਤਾਂ ਜ਼ਰੂਰ ਪੂਰਾ ਕਰਦੇ, ਇਸ ਤੋਂ ਜ਼ਿਆਦਾ ਹੋ ਜਾਏ ਤਾਂ ਤੁਹਾਡੀ ਨੇਕੀ ਹੈ। ਅੱਲਾਹ ਤੌਫੀਕ ਦੇ ਅਤੇ ਕੰਮ ਕਰਕੇ ਜਾਓ, ਇਹਦੇ 'ਚ ਕਮੀ ਨਹੀਂ ਰਹਿਣੀ ਚਾਹੀਦੀ। ਮੈਂ ਵੀ ਸੁਰਖਰੂ ਹੋਵਾਂ, ਅੱਲਾਹ ਖੁਸ਼ ਹੋਵੇ ਅਤੇ ਆਹ ਜਿਹੜਾ ਤੁਹਾਨੂੰ ਸੁਣਨ ਦਾ ਮੌਕਾ ਮਿਲਦਾ। ਹੁਣ ਹੀ ਬੱਚਾ ਦਾਦਾ ਸਾਡਾ ਆਫਿਸ ਲਾਹੌਰ ਜਾ ਰਿਹਾ, ਹੁਣ ਸਾਨੂੰ ਇਹੋ ਜਿਹਾ ਮੌਕਾ ਕਿੱਥੋਂ ਮਿਲਣਾ, ਕੋਸ਼ਿਸ਼ ਕਰਕੇ ਇਹਨਾਂ ਕੁਝ ਮਿਲਦਾ, ਔਖੀ ਗੱਲ ਹੈ, ਅਤੇ ਇਹ ਵੀ ਤੁਸੀਂ ਗਨੀਮਤ ਸਮਝ ਲਓ। ਮੈਂ ਤੁਹਾਡੀ ਖਾਤਰ ਜਨਾਜ਼ਾ ਭੈਣ ਦਾ ਛੱਡ ਕੇ ਆਇਆ ਔਰ ਹੁਣ ਵਾਪਸ ਜਾ ਰਿਹਾ, ਜਾ ਕੇ ਪੜ੍ਹਾਉਣਾ ਜਨਾਜ਼ਾ। ਵੀ ਮੇਰੇ ਸਾਥੀ ਜਿਹੜੇ ਆਉਂਦੇ ਨਾ, ਉਹ ਕਹਿ ਰਿਹਾ ਸੀ ਭਾਈ ਪਿੰਡ ਦੇ ਵੀ ਬਹੁਤ ਮੁੱਦਤ ਹੋਈ ਤੂੰ ਸਾਨੂੰ ਜਮਾ ਪੜਾ। ਮੈਂ ਕਿਹਾ ਯਾਰ ਗੱਲ ਠੀਕ ਹੈ, ਮਗਰ ਉਹ ਜਿਹੜੇ ਇੰਨੇ ਮਹੱਲਿਆਂ 'ਚ ਆਉਂਦੇ ਨਾ, ਉੱਥੇ ਜੁੰਮੇ ਉਹਨਾਂ ਦੇ ਮਹੱਲਿਆਂ 'ਚ ਹੁੰਦੇ ਆ, ਉਹ ਸਿਰਫ ਮੇਰੀ ਖਾਤਰ ਆਉਂਦੇ, ਜਦੋਂ ਵਹਿੰਦੇ ਆ ਵੀ ਮੈਂਬਰ ਸਿੱਧ ਮੌਲੀ ਸਾਖਿਆ ਨਹੀਂ, ਉਹ ਜਾਂਦੇ ਆ ਮੁੜ, ਅਤੇ ਮੈਂ ਇਹ ਜ਼ੁਰਮ ਨਹੀਂ ਕਰਨਾ ਚਾਹੁੰਦਾ ਉਹਨਾਂ ਨਾਲ, ਕਾਹਨੂੰ ਜ਼ਿਆਦਤੀ ਕਰਾਂ, ਅਤੇ ਇਨਸ਼ਾਅੱਲਾ ਮੈਂ ਆਪਣੀ ਭੈਣ ਦੇ ਕਫਨ ਦਫਨ 'ਤੇ ਆ ਕੇ ਸ਼ਰੀਕ ਹੋ ਜਾਊਂਗਾ। ਤੋ ਅੱਲਾਹ ਤੌਫੀਕ ਦੇ, ਅਤੇ ਮਰਨ ਦਾ ਪਤਾ ਕੋਈ ਨਹੀਂ, ਨਾ ਮੇਰਾ ਨਾ ਤੁਹਾਡਾ, ਜੋ ਸਿੱਖਣਾ ਸਿਖਾਉਣਾ ਸਿੱਖ ਲਓ, ਅਤੇ ਜੁਮਾਂ ਜਿਹੜਾ ਇਹਨੂੰ ਤਵੱਜੋ ਨਾ ਪੜ੍ਹਿਆ ਕਰੋ, ਅਤੇ ਜੋ ਸਿੱਖ ਕੇ ਜਾਓ ਕੇਸਾਂ ਵਗੈਰਾ ਵੇਲੇ ਜਾ ਕੇ ਦਿਆ ਕਰੋ, ਇਹ ਵੀ ਦੀਨ ਦੇ ਫੈਲਾਉਣ 'ਚ ਤੁਹਾਡਾ ਬਹੁਤ ਬੜਾ ਹਿੱਸਾ ਹੈ। ਆਪਣੀਆਂ ਗੱਡੀਆਂ 'ਚ ਰੱਖਿਆ ਕਰੋ, ਸੁਣਿਆ ਕਰੋ, ਜਿਸ ਤਰ੍ਹਾਂ ਡਾਕਟਰ ਆਬਦ ਮਸੂਦਾ ਦੇ, ਮੈਂ ਸਭ ਕੁਝ ਛੱਡ ਦਿੱਤਾ, ਹੁਣ ਜਿੰਨੀ ਵੀ ਲੱਭਦੀ 200-300 ਘਰ ਨੂੰ ਜਾਂਦਿਆਂ ਆਉਂਦਿਆਂ ਘਰ ਤੁਹਾਡਾ ਹੀ ਸੁਣਨਾ, ਮੇਰੇ ਕੋਲ ਕੀ ਹੈ। ਇਹ ਸਾਰਾ ਕੁਛ ਅੱਲਾਹ ਦੇ ਰਸੂਲ ਅਲੈਹਿ ਸਲਾਮ ਦਾ ਫੈਜ਼ ਹੈ, ਜੋ ਹਜ਼ੂਰ ਵੰਡ ਗਏ ਉਹ ਥੋੜ੍ਹਾ ਬਹੁਤ ਸਿੱਖ ਕੇ ਤੁਹਾਨੂੰ ਵੀ ਸੁਣਾ ਦਈਦਾ। ਇਹਨੂੰ ਪੱਲੇ ਬੰਨੀਏ, ਮੈਂ ਤੁਸੀਂ ਵੀ ਸ਼ਾਇਦ ਮੇਰੀ ਤੁਹਾਡੀ ਆਕਬਤ ਸਮਝਦਾ, ਤਾਂ ਇਮਦਾਦ ਬੱਚੇ ਦੀ ਅੱਜ ਕਰ ਦਿਓ। ਆ 15,000 ਤਾਂ ਜ਼ਰੂਰ ਹੀ ਹੋਵੇ, ਅਤੇ ਵੱਧ ਹੋਵੇ ਤਾਂ ਤੁਹਾਡੀ ਨੇਕੀ ਹੈ। ਇਹ ਮਾਸਟਰ ਸਾਹਿਬ ਆਪਣੇ ਭਾਈ ਨੇ ਬਿਲਕੁਲ ਲਿਖਿਆ, ਫਲਾਈਟ ਤਿਆਰ, ਸੀਟ ਰਿਜ਼ਰਵ ਕਨਫਰਮ ਕਰਵਾਉਣੇ ਕੀ ਜ਼ਰੂਰਤ ਨਹੀਂ, ਮੁਸਾਫਿਰ ਕਾ ਸਾਮਾਨ 5 ਗਜ਼ ਲੱਠਾ ਔਰ ਥੋੜ੍ਹੀ ਸੀ ਰੂਈ, 2 ਗਜ਼ ਜ਼ਮੀਨ ਕਾ ਟੁਕੜਾ, ਛੋਟਾ ਸਾ ਤੇਰਾ ਘਰ ਹੈ। ਇਹ ਖੁਲਾਸਾ ਹੈ ਮੇਰੀ ਤੁਹਾਡੀ ਜ਼ਿੰਦਗੀ ਦਾ ਅਖੀਰ, ਅਤੇ 5 ਗਜ਼ ਥੋੜ੍ਹਾ ਜਿਹਾ ਲੱਠਾ ਅਤੇ ਰੂਈ, ਥੋੜ੍ਹੀ ਜਿਹੀ ਨੱਕ ਸਾਫ਼ ਕਰ ਦਿਓ ਅਤੇ ਮੂੰਹ, ਔਰ 2 ਗਜ਼ ਜ਼ਮੀਨ ਦਾ ਟੁਕੜਾ,
ਉਹ ਵੀ ਪਤਾ ਨਹੀਂ ਕਿਸੇ ਨੂੰ ਨਸੀਬ ਹੋਣਾ ਕਿ ਨਹੀਂ। ਅਬਦੁੱਲਾ ਦਾਨਿਸ਼ ਮੇਰੇ ਦੋਸਤ ਸੀ, ਮੇਰੀਆਂ ਕੇਸਟਾਂ ਉਹਨਾਂ ਨੇ ਸੁਣੀਆਂ ਅਮਰੀਕਾ 'ਚ, ਉਹਨਾਂ ਨੇ ਮਰਕਜ਼ ਕਾਇਮ ਕੀਤਾ, ਉਹਨੇ ਫੋਨ ਵੀ ਕੀਤੇ ਅਤੇ ਖੱਤ ਵੀ ਲਿਖਿਆ, ਉਹਨੇ ਕਿਹਾ ਯਾਰ ਸਾਰੀ ਉਮਰ ਅਸੀਂ ਮਦਰਸਿਆਂ 'ਚ ਹੀ ਪੜ੍ਹੇ ਹਾਂ ਅਤੇ ਬੜੇ ਜਮਾਤਾਂ 'ਚ ਵੀ ਕੰਮ ਕੀਤੇ, ਪਰ ਉਕਦੇ ਹੱਲ ਹੋ ਗਿਆ ਅਤੇ ਮੈਂ ਸਾਰੀ ਦੁਨੀਆ 'ਚ ਰੌਣ ਫੈਲਾ ਰਿਹਾ। ਅਤੇ ਸ਼ੇਰ ਉਹਨੇ ਅਰਬੀ ਦੇ ਦੋ ਲਿਖੇ, ਉਹ ਮੈਂ ਤੁਹਾਨੂੰ ਵੀ ਸੁਣਾ ਦਿੰਦਾ, ਬੜੀ ਵੱਡੀ ਗੱਲ ਲਿਖੀ। ਉਹ ਆਉਂਦਾ ਅਮੁਰ ਅਲ ਮਕਾਬਿਰੇ ਕੁੱਲਾ ਯੌਮਨ, ਹਰ ਰੋਜ਼ ਮੈਂ ਕਬਰਸਤਾਨ ਥਾਨੀ ਗੁਜ਼ਰਨਾ, ਬਮਾਦਰੀ ਬਈ ਕਬਰੀ, ਅਤੇ ਇਹ ਆਪਣਾ ਪਤਾ ਵੀ ਨਹੀਂ ਵੀ ਮੇਰੀ ਕਬਰ ਇਸ ਕਬਰਸਤਾਨ 'ਚ ਬਣਨੀ ਕਿ ਖੁਦਾ ਜਾਣੇ ਕਿੱਥੇ ਬਣਨੀ ਹੈ, ਬਣਨੀ ਵੀ ਨਹੀਂ। ਅਮੁਰ ਅਲ ਮਕਾਬਿਰੇ ਕੁੱਲਾ ਯੌਮਨ ਬਮਾਦਰੀ ਬਈ ਕਬਰੀ, ਹੈ ਵਾਫਰਾਓ ਬਿਲਗਨਾ ਇਨ ਜ਼ਿਆਦਾ ਮਾਲੀ, ਜੇ ਚਾਰ ਪੈਸੇ ਆ ਜਾਂਦੇ ਨਫ਼ਾ ਤਾਂ ਮੈਂ ਖੁਸ਼ ਹੁੰਦਾ, ਅੱਜ ਬੜਾ ਨਫ਼ਾ ਹੋਇਆ। ਵਰਾ ਕੀ ਅਲਾ ਨੁਕਸਾਨ ਉਮਰੀ, ਅਤੇ ਉੱਧਰ ਘਾਟਾ ਪੈ ਰਿਹਾ ਵੀ ਰੋਜ਼ਾਨਾ ਉਮਰ 'ਚੋਂ ਹਜ਼ਾਰਾਂ ਲੱਖਾਂ ਸਾਹ ਮੁੱਕਦੇ ਜਾਂਦੇ, ਉੱਥੇ ਕਦੀ 'ਚ ਨਹੀਂ ਮੈਂ ਰੋਇਆ ਵੀ ਤੂੰ ਇਹਨਾਂ ਪੈਸਿਆਂ ਦੀ ਖੁਸ਼ੀ ਕਰ ਰਿਹਾ, ਦੂਜੇ ਪਾਸੇ ਉਮਰ ਰੋਜ਼ਾਨਾ ਘੱਟਦੀ ਜਾਂਦੀ, ਕਬਰ ਜਿਹੜੀ ਉਹ ਨੇੜੇ ਆਉਂਦੀ ਜੀ। ਤੋ ਬਿਲਕੁਲ ਯਕੀਨ ਜਾਣੋ ਬਿਹਤਰੀਨ ਸ਼ੇਅਰ ਹੈ ਜਿਹੜੇ ਉਸ ਮੇਰੇ ਦੋਸਤ ਨੇ ਲਿਖੇ, ਅੱਲਾਹ ਉਹਨੂੰ ਵੀ ਖੁਸ਼ ਰੱਖੇ ਅਤੇ ਦੀਨ ਦੀ। ਬਿਲਕੁਲ ਆਉਂਦਾ ਮੈਂ ਕੇਸਟਾਂ ਸਾਰੀ ਯੂਰਪ 'ਚ ਪਹੁੰਚਾਉਂਦਾ, ਇਹ ਵੀ ਦੀਨ ਦੇ ਫੈਲਾਉਣ 'ਚ ਹਿੱਸਾ, ਅੱਲਾਹ ਤਾਲਾ ਤੁਹਾਨੂੰ ਤੌਫੀਕ ਦੇ, ਜਿੱਥੇ ਜਿੱਥੇ ਪਹੁੰਚਾ ਸਕਦੇ ਪਹੁੰਚਾਓ। ਮੇਰੇ ਨਜ਼ਦੀਕ ਹੁਣ ਵੀ ਜਿਵੇਂ ਤੋਂ ਪਹਿਲਾਂ ਸਾਥੀ ਆਏ ਸੀ ਵੀ ਜ਼ਿਆਉਲ ਕਾਸਮੀ ਸਾਹਿਬ ਦਾ ਦਮਾਦ ਹੈ, ਇੱਕ ਵਕੀਲ ਸੀ ਆਪਣੇ ਨਜ਼ਦੀਕ, ਉਹ ਮੈਂ ਆਖਿਆ ਜ਼ਿਆਦ ਸਾਹਿਬ ਦਾ ਦਮਾਦਾ ਗੱਲ ਸੁਣ, ਤੁਸੀਂ ਸਿਪਾਹੀ ਸਾਹਬਾ ਛੱਡ ਦਿਓ ਅਤੇ ਸ਼ੀਆਪਣਾ ਛੱਡ ਦਿਓ, ਮੁਸਲਮਾਨ ਹੋ ਜਾਓ। ਕਿਉਂ ਲੱਗੇ ਜੇ ਮਰਨ, ਕੋਈ ਗੋਲੀਆਂ ਮਾਰੀ ਜਾਂਦਾ ਕਿਧਰੇ ਕਾਫਰਾਂ ਨੂੰ ਖੁਸ਼ ਕਰੀ ਜਾਂ, ਬੰਦੇ ਦੇ ਪੁੱਤ ਬਣੋ, ਮੁਸਲਮਾਨ ਬਣ ਕੇ ਕੋਈ ਕਾਫਰਾਂ ਤੋਂ ਜਾਨ ਛੁਡਾ ਲਓ, ਨਹੀਂ ਤਾਂ ਸਾਰੇ ਸੁੰਨੀ ਸ਼ੀਆ ਕਿਸੇ ਨੇ ਫਰਕ ਕਰਨਾ ਵੀ ਕੌਣ ਆ, ਉਡਾ ਦੇਣੇ ਸਾਰੇ। ਔਰ ਲੱਗੇ ਇਸੇ ਗੱਲ 'ਤੇ, ਇੱਕ ਪਾਸੇ ਉੱਧਰ ਪੈਸਾ ਵੰਡਿਆ, ਇਹ ਬੈਤੁਲਾ ਮਹਿਸੂਸ ਹੋਈ ਏਜੰਟ ਮਾਲੂਮ ਹੁੰਦੇ, ਇੱਕ ਪਾਸੇ ਤੁਸੀਂ ਦੀਨ ਦੇ ਨਾਂ 'ਤੇ ਅੱਗ ਲਾਓ, ਹੈਂ ਦੂਜੇ ਪਾਸੇ ਫੌਜ ਨੂੰ ਆਖਿਆ ਕਿ ਇਹਨਾਂ ਨੂੰ ਕੁਚਲੋ, ਇੱਕ ਪਾਸੇ ਉਹ ਤਬਾਹੀ ਹੈ, ਦੂਜੇ ਪਾਸੇ ਬਹਾਨਾ ਵੀ ਤੁਹਾਡੇ ਕੋਲ ਕੰਟਰੋਲ ਨਹੀਂ ਹੁੰਦੇ, ਆਪੇ ਉਹਨਾਂ ਨੂੰ ਚੁੱਕੀ ਜਾਂਦੇ ਵੀ ਅੱਗ ਲਾਈ ਰੱਖੋ, ਉਧਰੋਂ ਫੌਜ ਨੂੰ ਨਾ ਕੰਮ ਨਹੀਂ, ਤੁਹਾਡੇ ਕੋਲ ਕੁਛ ਨਹੀਂ ਬਣਦਾ ਸੀ, ਇੱਥੇ ਵਿੱਚ ਹੀ ਵਰ ਜਾਣਾ। ਅੱਲਾਹ ਪਨਾਹ ਦੇ, ਮੁਲਕ ਦੀ ਖੈਰ ਮੰਗੋ, ਇੰਨੀਆਂ ਮਿਹਨਤਾਂ ਲਿਆ ਜਿਹੜੇ ਹੁਣ ਐਵੇਂ ਜਿਸ ਤਿਆਰੀ 'ਤੇ ਬੈਠੇ ਉਹਨੂੰ ਵਰਦੇ, ਪਾਕਿਸਤਾਨ ਤੋਂ ਕੀ ਲੱਭਾ, ਖੁਦਾ ਉਹ ਦਿਨ ਨਾ ਲਿਆਵੇ ਤੁਸੀਂ ਦੁਬਾਰਾ ਹਿੰਦੂਆਂ ਦੇ ਗੁਲਾਮ ਹੋ ਜਾਓ, ਫਿਰ ਤੁਹਾਨੂੰ ਪਤਾ ਲੱਗੇ ਵੀ ਹਿੰਦੂ ਸ਼ਾਇਦ ਕੀ ਹੈ। ਹੈਂ ਉਹਨਾਂ ਦੇ ਵੇਖਣ ਦੇ ਦੰਦ ਵੇਹਦੇ ਜੇ, ਉਹਨਾਂ ਦੇ ਖਾਣ ਦੇ ਹੋਰ ਆ, ਦਿਖਾਉਣ ਦੇ ਹੋਰ, ਉਹ ਨਾ ਮੁਰਾਦ ਸਾਡੇ ਕੋਲ ਪੈਸੇ ਨਹੀਂ ਸੀ ਫੜਦੇ, ਐਂ ਡੋਈ ਕਰ ਦੇਣੀ ਜੀ, ਪੈਸੇ ਰੱਖਦਾ ਮੁਸਲਮਾਨ ਦਾ ਹੱਥ ਜਿਹੜਾ ਲੱਗ ਗਿਆ ਤੁਸੀਂ ਨਾ ਪਾਕ ਹੋ ਜਾਣਾ, ਆਪਣਾ ਖਾਣਾ ਜਿਹੜਾ ਸੀ ਮੁਸਲਮਾਨ ਦਾ ਉੱਤੇ ਪਰਛਾਵਾਂ ਪੈਸੇ ਸਿਰ ਦਿੰਦੇ ਸੀ, ਉਹਨਾਂ ਕਾਫਰਾਂ ਬਈ ਮਨਾਂ ਦੀਆਂ ਗੱਲਾਂ ਕਰਦੇ, ਇਹ ਰੱਬ ਨੇ ਇੱਕ ਟੁਕੜਾ ਦੇ ਦਿੱਤਾ, ਇਹਦੀ ਕਦਰ ਕਰੋ, ਇਹਦੀ ਖੈਰ ਮੰਗੋ, ਔਰ ਜੋ ਇਹਦਾ ਨਾਲ ਕੋਈ ਇਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ, ਉਸ ਲਾਣ ਮਲੂਨ 'ਤੇ ਲਾਣਤ ਭੇਜੋ। ਕਿਉਂ ਇਸ ਮੁਲਕ ਦੇ ਦੁਸ਼ਮਣ ਬਣਿਆ ਜੀ ਤੁਸੀਂ, ਭਾਵੇਂ ਹੋਵੇ ਮੌਲਵੀ ਅਤੇ ਭਾਵੇਂ ਕੋਈ, ਜੋ ਇਹਦੀ ਖੈਰ ਨਹੀਂ ਮੰਗਦਾ ਦੁਸ਼ਮਣ ਦਾ ਏਜੰਟ ਹੈ, ਕੋਈ ਇਹਨੂੰ ਨੁਕਸਾਨ ਨਾ ਪਹੁੰਚਾਏ, ਅੱਲਾਹ ਤਾਲਾ ਕਾਇਮ ਔਰ ਦਾਇਮ ਰੱਖੇ। ਅੱਲਾਹ ਮਨਸੁਰ ਇਸਲਾਮ ਵਲ ਮੁਸਲਮੀਨ ਵਖਜ਼ੁਲ ਕਫਰਤ ਚਾਹੇ ਹਮਾਰੇ ਅੱਬਾ ਜੀ ਮੀਆਂ ਅਬਦੁਲ ਵਾਹਿਦ ਸਾਹਿਬ ਕੇ ਲੀਏ ਦੁਆ ਮਫਰਤ ਕਰੇ। ਸਾਹਿਬ ਆਪਣੇ ਸਾਥੀ ਨੇ ਵਿਆਖਿਆ ਅਬਦੁਲ ਮਜੀਦ ਜੀ ਮੇਰਾ ਦੋਸਤ ਸੀ, ਉਹਦੇ ਲਈ ਵੀ ਇਨ ਸ਼ਾ ਅੱਲਾਹ ਨਮਾਜ਼ ਤੋਂ ਬਾਅਦ ਸਾਰੇ ਮਰੂਮੀ ਲਈ ਦੁਆ ਕਰਨੀ। ਇਹ ਮਾਸਟਰ ਸਾਹਿਬ ਨੇ ਲਿਖਿਆ ਜੀ, ਤਹਿਰੀਕ ਕਾ ਇਜਤਮਾ ਪਰਸੋਂ ਬਰੋਜ਼ ਇਤਵਾਰ ਮਰਖਾ 5-4-9 ਵਕਤ 9 ਵਜੇ ਸ਼ੁਰੂ ਹੋਗਾ, ਅੱਗੇ 9:30 ਹੁੰਦਾ ਸੀ, 9 ਅਹਬਾਬ ਸੇ ਸ਼ਿਰਕਤ ਕੀ ਅਪੀਲ ਹੈ। ਅੱਲਾਹੁਮਾ ਸੱਲ ਅਲਾ ਸੈਯਦਨਾ ਮੌਲਾਨਾ محمد وعلى آله وصحبه بارك وسلم اللهم اغفر للمؤمنين والمؤمنات والمسلمين والمسلمات الأحياء منهم والأموات إن الله يأمر بالعدل والإحسان وإيتاء ذي القربى وينهى عن الفحشاء والمنكر والبغي يعظكم لعلكم تذكرون